सत श्रीकाल, तुसीं देख रहे हो हमदर्द टीवी। मैं गुरविंदर सिंह बराड़ लैके हाजिर हाँ प्रोग्राम सुनला सरकारी। उम्मीद करते हैं थोड़े सारे दी सेहतां तंदुरुस्त होणगीआं। गल्लां बातां करन लई नाल हाजिर हो चुकी है सीनियर पत्रकार रुपजीत जी। सब तो पहले उन्हां दा निघा स्वागत करते हैं। हमदर्द टीवी वेख रहे दर्शकों नूं प्यार भरी सत श्रीकाल। इंग्लैंड के प्रधानमंत्री की गल करांगे जी। बोरिस जॉनसन अस्तीफा दे रहे हैं अपने अहुदे तो, की दिक्कत बनी, किन्ना क विरोध हो रहा है, कि मेन गल है कि प्रधानमंत्री के अहुदे तो, प्रधानमंत्री के अहुदे तो बंदा अस्तीफा दे रहा है, ये गलबात करांगे। उदू बाद रेलगड्डी की एक गल सुनावांगे, किस तरीके दे नाल जिहड़ा रेलगड्डी का एक डब्बा हैगा जिहड़ा पहिए दे कोलों दूजे पासे जिहड़ा नाल सरदल बनी हुंदी है जिथे वह रेलगड्डी रुकती है वो नाल खह गया, तो नुकसान जिहड़ा हैगा किस तरीके का होया वह भी गल जिहड़ी हैगी सुनावांगे। तो इस तों बाद खास तौर पर पंजाब दे विच कल सब तों अहम ते ट्रेंडिंग दे विच जिहड़ी एक खबर रही है वह पंजाब दे मुख्यमंत्री का विआह रिहा। सुख शांति नाल सारा कुछ ठीक हो गया, वधिया हो गया, पर मेन जिहड़ियां गल्लां हैगियां हुण सारा कुछ जिहड़ा एक वीडियो रिलीज़ की गई है पंजाब दे मुख्यमंत्री दे वल्लों उहदे विच ए टू जैड सारियां चीज़ां जिहड़ियां दिखाईआं गईआं उहदे ते वी जिक्र करांगे। इहदों इलावा बाकी तां सारा कुछ ठीक रिहा, विरोधी धिर वालिआं ने वधाईआं दित्तीआं, रज रज के वधाईआं दित्तीआं, पर एक विरोधी धिर दा इहो जिहा बंदा वी रिहा है जिन्हें वधाइयां तां दित्तियां पर लास्ट दे विच जिहड़ियां दो लाइनां लिखतियां वह वधाइयां दित्तियां ते जां फिर ना दित्तियां एक बराबर उहने करती है। हालांकि नाम दे अगे उहनां दे डॉक्टर लगदा, बाकी गल प्रोग्राम दे विच दस्सांगे। सीनियर बंदे हैगे है, पार्टी दे लीडर हैगे है, पर इस तरीके की वधाई और इस तरीके का एक मैसेज देना वह किन्ना क सही है किन्ना गलत आ वो आपां बिल्कुल थोड़े तो पुछांगे। इहदों इलावा खास तौर पर भगवंत मान ने कल जिहड़ी मीडिया कवरेज कर रही सीगी उन्हां दे विआह नूं लैके उन्हां दे वास्ते स्पैशल जिहड़े हैगे है बार लड्डू ते बर्फी जिहड़ी है भेजी गई। ते लास्ट खबर जिहड़ी हैगी है कि सब ने सारा कुछ देखिया सोशल मीडिया ते, पर इहदे विच्चों भगवंत मान दे मुख्यमंत्री दे विआह तों तीन गल्लां जिहड़ियां सिखण वालियां कि वह पंजाबी सीखणगे, एक जिहड़ी नवीं सेध दित्ती है भगवंत मान ने उहदे ते वी गल करांगे। अभजीत जी करिए शुरुआत। बिल्कुल जी बिल्कुल। सब तो पहलां तां अपने पुत दा घर वसिया देख के माता हरपाल कौर दियां अखां दे हंजू ना रुक सके, क्योंकि 2015 दे विच तलाक होया सी, 2015 तो हुण 22 चल रहा है, 7 साल शायद उस मां ने उड़ीक कीती है कि दोबारा मेरे पुत दा घर वस जाए, क्योंकि उधर कोई होप कोई उम्मीद नहीं सी रहेगी। पोता पोती भी अमरीका चले गए ते इत्थे घर शायद वड़ वड़ खाण नूं पैंदा सी, इसे करके एक कह सकदे हां कि यह रिश्ता जिहड़ा सिरे चढ़ाया गया। ते कल जदों नवी व्याही डॉक्टर गुरप्रीत कौर गिद्दा पा रही सी, रस्म हुंदी है एक पंजाब दे पंजाबियां दे घरां दे विच कि नवी व्याही कहिंदे, इत्थे तक कह दिंदे ने कि नवी व्याही ने तां नच नच वेड़ा पटदा, पर चलो सीएम हाउस हैगा, सीएम हाउस दे विच कच्चा वेड़ा तां किथे सी, पक्के थां ते ही सीगे। माता हरपाल कौर दीआं अखां दे हंजू लगातार वग रहे सी, उह उहनां तों खुशी है जिहड़ी शायद संभाली नहीं सी जा रही, काफ़ी खुश कह सकदे हां खुशी दे हंजू जिहड़े लगातार वगदे रहे कि आखिरकार चाहे 7 साल लगे इस कह शुभ घड़ी आउण नूं, पर भगवंत मान, क्योंकि मां वास्ते पुत दी हमेशा एक कह सकते हैं मां ते पुत दा निघा रिश्ता जिहड़ा बहुत अहमियत रखदा। इस तस्वीरां दुबारा आपां दिखा दिंदे हां दर्शकां नूं कि उस जगह ते भैण मनप्रीत कौर भी खड़े ने उस वीडियो दे विच ते उन्हां दी माता हरपाल कौर भी नजर आ रहे ने जी। ਇਹ ਬਾਅਦ ਦੀਆਂ ਤਸਵੀਰਾਂ ਨੇ ਕਿਉਂਕਿ ਕਹਿੰਦੇ ਵੀ ਪਾਣੀ ਵੀ ਵਾਰਨਾ ਹੁੰਦਾ ਤੇ ਹੋਰ ਬਹੁਤ ਕੁਝ ਰਸਮਾਂ ਕਰਨੀਆਂ ਹੁੰਦੀਆਂ ਨੇ, ਇਹਨਾਂ ਸਾਰੀਆਂ ਰਸਮਾਂ ਤੋਂ ਬਾਅਦ ਹੀ ਜਿਹੜੀ ਇਹ ਕਹਿ ਸਕਦੇ ਹਾਂ ਕਿ ਇਹ ਮਾਤਾ ਹਰਪਾਲ ਕੌਰ ਜੀ ਆਪਣੇ ਖਿੜੇ ਚਿਹਰੇ ਦੇ ਨਾਲ ਇਸ ਜਿਹੜੇ ਲਾਸਟ ਕਹਿ ਸਕਦੇ ਹਾਂ ਰਸਮ ਕਹਿ ਲਓ, ਵਿਆਹ ਤੋਂ ਬਾਅਦ ਦੀ ਲਾਸਟ ਫੰਕਸ਼ਨ ਕਹਿ ਲਓ, ਲਾਸਟ ਉਹ ਤਸਵੀਰਾਂ ਖਿਚਵਾਉਣੀਆਂ, ਇੱਥੇ ਤੁਸੀਂ ਦੇਖ ਸਕਦੇ ਹੋ ਭੈਣ ਮਨਪ੍ਰੀਤ ਕੌਰ ਤੇ ਉਹਨਾਂ ਦੇ ਨਾਲ ਮਾਤਾ ਹਰਪਾਲ ਕੌਰ, ਇੱਥੇ ਭਿੱਜੀਆਂ ਅੱਖਾਂ ਸਾਫ਼ ਨਜ਼ਰ ਆ ਰਹੀਆਂ ਸੀਗੀਆਂ ਜਿਹੜੀ
अरविंद केजरीवाल होना दे नाल तस्वीर सी उहदे विच देखिया जा सकदियां ने जो कल नज़र आया। भगवंत मान दी हालांकि भैण दियां खुशियां भी सांभियां नहीं सी जा रहियां, सिस्टर मनप्रीत कौर भी बेहद खुश सी, घर दे विच नवीं भाभी आई है जी, नवीं भाभी बोली पाऊगी, हालांकि नवीं भाभी ने बोली पाई कि नहीं पाई क्योंकि मीडिया अंदर जाके कवरेज नहीं सी कर सक रहा, पर फिर भी कुछ हद तक जिहड़ियां तस्वीरां ने जां वीडियोज ने कुछ हद तक जिहड़ियां सामने आईयां ने ਉਹ ਦਰਸ਼ਕਾਂ ਦੇ ਰੂਬਰੂ ਕਰ ਰਹੇ ਆ। ਡਾਕਟਰ ਗੁਰਪ੍ਰੀਤ ਕੌਰ ਜਦੋਂ ਫਿਰ ਮਾਹੌਲ ਹੋਵੇ ਤੇ ਕਹਿ ਸਕਦੇ ਆ ਤੇ ਪੈਰ ਆਪਣੇ ਆਪ ਥਿਰਕਣੇ ਸ਼ੁਰੂ ਹੋ ਜਾਂਦੇ ਨੇ, ਤੇ ਡਾਕਟਰ ਗੁਰਪ੍ਰੀਤ ਕੌਰ ਵੀ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਕਹਿ ਸਕਦੇ ਆ ਕਿ ਜਿਵੇਂ ਕਹਿੰਦੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੂ ਮੁੰਡਾ, ਆਪਣੇ ਵਿਆਹ ਦੇ ਵਿੱਚ ਉਵੇਂ ਕੁੜੀ ਵੀ ਆਪਣੇ ਵਿਆਹ ਦੇ ਵਿੱਚ ਨੱਚਦੀ ਦੇਖੀ ਜਾ ਸਕਦੀ ਹੈ। ਤੇ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਨੇ ਜਦੋਂ ਡਾਕਟਰ ਗੁਰਪ੍ਰੀਤ ਕੌਰ ਨੂੰ ਦੇਖਿਆ ਤਾਂ ਝੱਟ ਗਲੇ ਨਾਲ ਲਾ ਲਿਆ, ਗਲ ਨਾਲ ਲਾ ਲਿਆ, ਜੱਫੀ ਪਾ ਲਈ ਉਸ ਕਹਿ ਸਕਦੇ ਆ ਆਪਣੀ ਬੇਟੀ ਸਮਾਨ ਡਾਕਟਰ ਗੁਰਪ੍ਰੀਤ ਕੌਰ ਨੂੰ। ਉਹਨਾਂ ਦੀ ਬੇਟੀ ਵੀ ਕਾਫੀ ਛੋਟੀ ਉਮਰ ਦੀ ਹੈ, ਜਿੱਥੇ ਤੁਸੀਂ ਮਨਪ੍ਰੀਤ ਕੌਰ ਦੇ ਨਾਲ ਦੇਖ ਸਕਦੇ ਹੋ ਤੇ ਮਾਤਾ ਹਰਪਾਲ ਕੌਰ ਦੇ ਨਾਲ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਨੇ। ਦੁੱਖ ਹੁੰਦਾ ਹੀ ਹੈ ਮਾਤਾ ਹਰਪਾਲ ਕੌਰ ਨੂੰ ਕਿਉਂਕਿ ਤਲਾਕ ਹੋਣ ਤੋਂ ਬਾਅਦ ਘਰ ਬਿਲਕੁਲ ਸੁੰਨਾ ਹੋ ਗਿਆ ਸੀ ਕਿਉਂਕਿ ਉਹਨਾਂ ਦੀ ਸਾਬਕਾ ਪਤਨੀ ਆਪਣੇ ਬੱਚਿਆਂ ਨੂੰ ਲੈ ਕੇ ਅਮਰੀਕਾ ਜਾ ਚੁੱਕੀ ਸੀ ਤੇ ਘਰ ਦੇ ਵਿੱਚ ਜਦੋਂ ਤੱਕ ਇੱਕ ਕਹਿ ਸਕਦੇ ਆ ਨੂੰਹ ਨਾ ਹੋਵੇ ਤਾਂ ਉਹ ਮਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦਾ ਉਸ ਘਰ ਦੇ ਵਿੱਚ ਜੀਵਨ ਬਤੀਤ ਕਰਨਾ। ਸੋ ਹੁਣ ਕਾਫੀ ਹੱਦ ਤੱਕ ਤਸੱਲੀ ਕਹਿ ਸਕਦੇ ਆ ਖੁਸ਼ ਨੇ ਉਹ, ਹਾਲਾਂਕਿ ਖੁਸ਼ੀ ਦੇ ਹੰਝੂ ਜ਼ਰੂਰ ਵਗੇ ਨੇ, ਪਰ ਪੁੱਤ ਦੇ ਵਿਆਹ ਤੇ ਜਿੰਨੀ ਆਪਾਂ ਕਹਿ ਸਕਦੇ ਹਾਂ ਜਿੰਨਾ ਕੁ ਰਸ਼ਕ ਜਿਹਨੂੰ ਕਹਿ ਸਕਦੇ ਹਾਂ ਮਾਣ ਮਾਤਾ ਹਰਪਾਲ ਕੌਰ ਕਰ ਰਹੇ ਨੇ ਸ਼ਾਇਦ ਉਹਨਾਂ ਹੋਰ ਨਹੀਂ ਕਰ ਸਕਦਾ ਕਿਉਂਕਿ ਉਹਨਾਂ ਦੇ ਪੁੱਤ ਨੇ ਇੱਕ ਪਿਛਲੇ 2015 ਤੋਂ 2022 ਤੱਕ ਜੀ ਕਿਉਂਕਿ 2012 ਦੀ ਇਲੈਕਸ਼ਨ ਉਹ ਹਾਰ ਗਏ ਸੀ, 2014 ਦੇ ਵਿੱਚ MP ਬਣ ਗਏ ਸੀ, ਉਸ ਤੋਂ ਬਾਅਦ ਡਾਈਵੋਰਸ ਹੋ ਗਿਆ ਸੀ ਤੇ ਉਸ ਤੋਂ ਬਾਅਦ ਜੋ ਤਰੱਕੀ ਕੀਤੀ ਹੈ ਜੋ ਆਪਾਂ ਸਿਖਰਲਾ ਲੈਵਲ ਆ, ਇੱਕ ਸਟੇਟ ਦੇ ਵਿੱਚ CM ਤੋਂ ਉੱਪਰਲਾ ਕੋਈ ਅਹੁਦਾ ਨਹੀਂ ਹੁੰਦਾ, ਜੋ ਹਾਸਲ ਕੀਤਾ ਉਹ ਮਾਂ ਵਾਸਤੇ ਇੱਕ ਮਾਣ ਵਾਲੀ ਗੱਲ ਹੈ, ਮਾਤਾ ਹਰਪਾਲ ਕੌਰ ਵਾਸਤੇ ਖਾਸ ਤੌਰ ਤੇ ਜੀ ਬਿਲਕੁਲ। ਔਰ ਇਹਦੇ ਵਿੱਚ ਖਾਸ ਤੌਰ ਤੇ ਬਹੁਲੀ ਜਿਹੜੀ ਹੈਗੀ ਉਹ ਗੈਦਰਿੰਗ ਨਹੀਂ ਕੀਤੀ ਗਈ ਸੀ, ਨਾ ਕੋਈ ਬਾਹਲਾ ਇਕੱਠ ਜਿਹੜਾ ਕੀਤਾ ਗਿਆ ਸੀਗਾ, ਸਭ ਨੂੰ ਪਤਾ ਕਿ ਗਿਣਵੇਂ ਚੁਣਵੇਂ ਜਿਹੜੇ ਹੈਗੇ ਆ ਬੰਦੇ ਉਹ ਸੱਦੇ ਗਏ ਸੀਗੇ। ਅਗਲੇ ਪਾਸੇ ਖਾਸ ਤੌਰ 'ਤੇ ਵੱਧਦੇ ਹਾਂ, ਉਦੋਂ ਬਾਅਦ ਜਿਹੜੀ ਹਾਂਜੀ ਉਹ ਬੰਦੇ ਦੀ ਵੀ ਕੁਛ ਦਰਸ਼ਕ ਜ਼ਿਕਰ ਜ਼ਰੂਰ ਕਰਨ ਲੱਗ ਪਏ ਆ ਕਿ ਉਸ ਬੰਦੇ ਦਾ ਨਾਮ ਵੀ ਦੱਸੋ, ਵਧਾਈਆਂ ਸਭ ਨੇ ਦਿੱਤੀਆਂ। ਪਰ ਨਾਲ ਦੀ ਨਾਲ ਹੁਣ ਆਪਾਂ ਚੱਲਦੇ ਹਾਂ ਕਿ ਜਿਹੜਾ ਮੀਡੀਆ ਕਵਰੇਜ ਕਰ ਰਿਹਾ ਸੀ ਉਹਦੇ ਵਾਸਤੇ ਭਗਵੰਤ ਮਾਨ ਨੇ ਅੰਦਰਲੇ ਪਾਸਿਓਂ ਲੱਡੂ ਭੇਜੇ ਆ, ਤੇ ਨਾਲ ਦੀ ਨਾਲ ਜੀ ਜੀ ਲੱਡੂ ਇੱਕ ਤੁਹਾਡਾ ਵੀ ਆਇਆ ਸੀਗਾ, ਪਰ ਤੁਸੀਂ ਉਸ ਟਾਈਮ ਹੈ ਨਹੀਂ ਸੀ ਤੇ ਉਹ ਬਿਲਕੁਲ ਮੇਰੇ ਕੋਲ ਪ੍ਰੂਫ ਹੈ, ਉਹ ਲੱਡੂ ਉੱਥੇ ਚੱਕ ਕੇ ਤੁਹਾਡੇ ਵੰਡੇ ਦਾ ਮੈਂ ਖਾ ਲਿਆ ਸੀ। ਚੇਪੀਆਂ ਤਾਂ ਨਹੀਂ ਸੀ ਲਾਈਆਂ ਹੋਈਆਂ ਉਹਨਾਂ ਨੇ, ਕਿਤੇ ਉਹਦੇ ਉੱਤੇ ਬੈਂਡੇਜ ਲਾਈ ਹੋਵੇ ਕਿ ਹਾਂਜੀ ਇਹ ਲੱਡੂ ਉੱਥੇ ਪੁੱਜਦਾ ਕੀਤਾ ਜਾਵੇ। ਨਹੀਂ ਦੇਖੋ ਆਪਾਂ ਹੁਣ ਕੱਲ੍ਹ ਲੱਡੂ ਖਾ ਜਾਂਦੇ ਆ ਤੇ ਹੁਣ ਆਪਾਂ ਬਸ ਤੁਹਾਨੂੰ ਪਤਾ ਹੀ ਆ ਵੀ ਹੁਣ ਆਪਾਂ ਜਿੱਥੋਂ ਦਾ ਲੱਡੂ ਖਾ ਲਏ ਤਾਂ ਫਿਰ ਉਦੋਂ ਬਾਅਦ ਗੱਲ ਕੀ ਬਣਦੀ। ਇੱਕ ਵਾਰ ਆਪਾਂ ਉਹ ਤਸਵੀਰਾਂ ਉਹ ਵੀਡੀਓ ਦਿਖਾ ਦਿੰਦੇ ਹਾਂ ਤੇ ਉਦੋਂ ਬਾਅਦ ਇਹਦੇ ਵਿੱਚ ਹੀ ਲਾਸਟ ਦੇ ਤੌਰ 'ਤੇ ਅਸੀਂ ਪੂਰੇ ਵਿਆਹ ਨੂੰ 1.5 ਮਿੰਟ ਦੇ ਵਿੱਚ ਕੁਛ ਗੱਲਾਂ ਕਹੀਆਂ, ਉਹ ਗੱਲਾਂ ਤੁਸੀਂ ਵੀ ਜ਼ਰੂਰ ਸੁਣਿਓ ਕਿ ਇਹਦੇ ਤੋਂ ਆਪਾਂ ਨੂੰ ਸੇਧ ਕੀ ਮਿਲੀ ਹੈ। ਹਾਲਾਂਕਿ ਚਰਨਜੀਤ ਸਿੰਘ ਚੰਨੀ ਜਿਹੜੇ ਪਿਛਲੇ ਮੁੱਖ ਮੰਤਰੀ ਸੀ 111 ਦਿਨ ਦੇ, ਉਹਨਾਂ ਨੇ ਵੀ ਇੱਕ ਸਿੰਪਲ ਤੇ ਸਾਦਗੀ ਵਾਲਾ ਵਿਆਹ ਕੀਤਾ ਸੀ, ਇੱਧਰ ਹੁਣ ਮੁੱਖ ਮੰਤਰੀ ਪੰਜਾਬ ਨੇ ਦੁਬਾਰੇ ਫਿਰ ਕੀਤਾ, ਇਹਦੇ ਤੋਂ ਪੰਜਾਬ ਦੇ ਲੋਕ ਕੀ ਸੇਧ ਲੈਣਗੇ, ਮਾਰਦੇ ਝਾਤ। ਸੋ ਬਿਲਕੁਲ ਇਹ ਲਾਈਵ ਤੇ ਸਿੱਧੀਆਂ ਤਸਵੀਰਾਂ CM ਹਾਊਸ ਤੋਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੱਤਰਕਾਰਾਂ ਦੇ ਲਈ ਮੀਡੀਆ ਦੇ ਲਈ ਜਿਹੜੀ ਹੈਗੀ ਅੰਦਰੋਂ ਮਠਿਆਈ ਜਿਹੜੀ ਭੇਜੀ ਗਈ ਹੈ, ਮੋਤੀ ਚੂਰ ਦੇ ਲੱਡੂ ਤੇ ਬਰਫੀ ਇਹਨਾਂ ਦੇ ਵਿੱਚ ਜਿਹੜਾ ਖਾਸ ਤੌਰ ਤੇ ਡੱਬਿਆਂ ਦੇ ਵਿੱਚ ਪਾਈ ਹੋਈ ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਜਿਹੜੀ ਬਾਹਰ ਮੀਡੀਆ ਜਿਹੜਾ ਬਾਹਰ ਖਾਸ ਤੌਰ ਤੇ ਜਿਹੜੀ ਰਿਪੋਰਟਿੰਗ ਕਰ ਰਿਹਾ ਸੀਗਾ ਸਵੇਰ ਤੋਂ ਲੈ ਕੇ, ਸੋ ਉਹਨਾਂ ਦੇ ਲਈ ਜਿਹੜਾ ਇਹ ਬਰਫੀ ਜਿਹੜੀ ਹੈਗੀ ਹੈ ਮੋਤੀ ਚੂਰ ਦੇ ਲੱਡੂ ਡੱਬਿਆਂ ਦੇ ਵਿੱਚ ਪਾ ਕੇ ਭੇਜ ਕੇ ਪਾ ਕੇ ਜਿਹੜੇ ਹੈਗੇ ਆ ਉਹ ਭੇਜੇ ਗਏ ਆ। ਕਿੰਨਾ ਜਿਹੜਾ ਲੋਕ ਸੁਨੇਹਾ ਜਿਹੜਾ ਕੀ ਦਿੱਤਾ ਗਿਆ? ਮੀਡੀਆ ਦੀ ਜ਼ਿੰਮੇਵਾਰੀ ਮੇਰੇ ਕੋਲ ਹੁੰਦੀ ਹੈ, ਸੁਮਾਨ ਸਾਹਿਬ ਨੇ ਕਿਹਾ ਕਿ ਜਿੰਨੇ ਆਪਣੇ ਸਾਰੇ ਸਾਥੀ ਨੇ ਤੁਸੀਂ ਹਮੇਸ਼ਾ ਸਾਰੇ ਸਾਥ ਦਿੰਦੇ ਹੋ, ਸੋ ਇਸ ਕਰਕੇ ਜਿਹੜਾ ਉਹ ਕਹਿੰਦੇ ਕਿ ਸਾਰਿਆਂ ਦਾ ਇੱਕ ਵਾਰੀ ਮੂੰਹ ਮਿੱਠਾ ਕਰਾ ਕੇ ਪਰਿਵਾਰ ਵੱਲੋਂ ਸਪੈਸ਼ਲੀ ਮਾਨ ਸਾਹਿਬ ਵੱਲੋਂ ਉਹਨਾਂ ਨੇ ਭੇਜਿਆ ਸਾਰਿਆਂ ਨੂੰ। ਦੇਖੋ ਬਿਲਕੁਲ ਕੋਸ਼ਿਸ਼ ਹੈ ਹੁਣੇ ਥੋੜ੍ਹੀ ਦੇਰ ਤੱਕ ਜਾਂ ਹੋ ਸਕਦਾ ਕਿ ਮਾਨ ਸਾਹਿਬ ਆਪ ਆਪਣੇ ਟਵੀਟ 'ਤੇ ਫੋਟੋ ਕਰਕੇ ਜਿਹੜਾ ਜਿਹੜਾ ਸਾਦਾ ਵਿਆਹ ਕੀਤਾ ਗਿਆ ਜੀ ਉਹਦੇ ਵਾਸਤੇ। ਦੇਖੋ ਪਰਿਵਾਰ ਦੇ ਲੋਕ ਸੀਗੇ, ਦਿੱਲੀ ਦੇ ਮੁੱਖ ਮੰਤਰੀ ਸੀਗੇ, ਹੋਰ ਪੁਰਾਣੇ ਜਿਹੜੇ ਸਾਥੀ ਸੀਗੇ ਉਹ ਸਾਰੇ ਆਏ ਸੀਗੇ, ਤੋਂ 35 ਤੋਂ 40 ਲੋਕ ਹੈਗੇ ਸੀ ਉਹਨੇ।
सो बिल्कुल यह जी है अपडेट जी है अंदरों सीएम हाउस के जी आ रही है कि बिल्कुल सादा विआह जिहड़ा होया जिन्ने लोग कहे गए सी उन्ने लोगों उन्ने लोग ही जिहड़े इत्थे आए है विआह दे विच। सो बिल्कुल यह लाइव तस्वीर पल पल की अपडेट जी हैगी है वह सीएम हाउस तो जी है आ रही है। विआह दीआं जिहड़ीआं खास कुछ गल्लां हैगीआं वह हरेक लोगों के लिए सवाल भी है कि पंजाब के लोग हुण इस चीज़ पर किन्ना क पहरा जिहड़ा हैगा वह देणगे कि किस तरीके के सादे विआह हुण करने चाहिए है जा नहीं करने चाहिए क्योंकि इहदी मिसाल जिहड़ी हैगी है वह मिसाल जिहड़ी मुख्यमंत्री ने कायम करती है। मैनू की अज गल की जाए कोई लैन देन नहीं इस विआह दे विच होया कोई खास तौर पर एक आम लोगों के पिंडां दे विच जिहड़ी गल हुंदी है कि करजे लैके विआह जरूर किए जाते हैं उदों बाद जिहड़ा करजा कदे कदे नहीं लैंदा तो वह करजा इन्ना क ज़्यादा हो जाता तो फिर नौबत जिहड़ी हैगी है वह फाहा लैन की भी आ जाती है। सो यह भी एक वड्डा जिहड़ा खास तौर पर एक चीज़ भगवंत मान के विआह दे विचों निकल के सामने आई है कि सिंपल तो सोबर विआह जिहड़े हैगे आ उह करने चाहिए है कोई देन लैन विआह दे विच नहीं किया गया। हालांकि मुख्यमंत्री का विआह होवे कठ जिन्ना मर्जी हो सकता है पर वह भी कठ भी जिहड़ा हैगा सबनों पता है कि 40 तो 45 इन्ने क बंदे जिहड़े हैगे वह अरेंजमेंट जिहड़ा हैगा अंदर खाण पीन दा वह किया गया सी जां इन्ने क बंदे जिहड़े आ विआह दे विच उन्होंने शमूलियत की है। सो बेहद सादे ढंग दे नाल बेहद वधिया तरीके दे नाल बिना किसी फूंफाजी तो बिना किसी भी होर तरीके तो वाधू कोई बिना खर्चा किए जिहड़ा इह विआह होया कि पंजाब दे लोक इहदे तो कोई सेध लैणगे जां फिर थले जिहड़ा हैगा कोई जिहड़ा ट्रेंड पहलां वाला चल रहा उ लड्डू थोड़ा आ गया सी मैं वार वार कह रहा जी तुसीं उत्थे है नहीं सी पर जिहड़ा सादा विआह होया जी सिक्ख्या कुछ पंजाब दे लोक जिहड़ी लैणगे जां फिर नहीं कोई गल नहीं इह सिर्फ एक भगवंत मान सी सीएम सी उन्हां ने कर लिया कि आपां करजे भी लैणे ते आपां 2-3 लख दा कपड़ा भी लैणा उदों बाद चाहे उह हंडाइए ना कपड़ा संदूकां च रख देणा अगला विआह कोई आया ते कंबल नाल ला के ते उही सूट अगे तोर देणा उस सिक्ख्या मिलूगी जी इहदे बिल्कुल जी सिक्ख्या मिलदी है कि इहो जे सादे विआह तां फिर घर घर होण क्योंकि इत्थे इटालीयन खाने तक मुहैया करवाए गए सी ਇਹੋ ਜਿਹੇ ਸਾਦੇ ਵਿਆਹ ਦੇ ਖਰਚੇ ਦੇ ਵਿੱਚ ਜੇ ਤੁਸੀਂ ਦੇਖਣਾ ਹੋਵੇ ਇਹੋ ਜਿਹੇ ਸਾਦੇ ਵਿਆਹ ਦੇ ਖਰਚੇ ਦੇ ਵਿੱਚ ਘੱਟੋ ਘੱਟ 101 ਗਰੀਬ ਕੁੜੀਆਂ ਦੇ ਵਿਆਹ ਕੀਤੇ ਜਾ ਸਕਦੇ ਨੇ ਲੱਖਾਂ ਰੁਪਏ ਦਾ ਖਰਚਾ ਬਿਨਾਂ ਸ਼ੱਕ ਹੋਇਆ ਨਾਮ ਦਿੱਤਾ ਗਿਆ ਸਾਦਾ ਵਿਆਹ ਕੋਈ ਇਸ ਨੂੰ ਚਲੋ ਆਪਾਂ ਕਿਸੇ ਦੇ ਖਰਚ ਕਰਨ ਦੀ ਸਮਰੱਥਾ ਜਾਂ ਉਸ ਦੇ ਉੱਤੇ ਸਵਾਲ ਨਹੀਂ ਉਠਾ ਰਹੇ ਪਰ ਭਗਵੰਤ ਮਾਨ ਉਹਨਾਂ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਇੱਕ ਟੈਲੀਵਿਜ਼ਨ ਚੈਨਲ ਨਾਲ ਗੱਲਬਾਤ ਕਰਦਿਆਂ ਕਿ 2015 ਦੇ ਵਿੱਚ ਜਦੋਂ ਮੇਰਾ ਡਾਈਵੋਰਸ ਹੋਇਆ ਸੀ ਤਾਂ ਮੈਂ ਆਪਣੀ 100% ਪ੍ਰੋਪਰਟੀ ਜੋ ਕੁਝ ਮੇਰੀ ਜੇਬ ਦੇ ਵਿੱਚ ਸੀ 100% ਉਹਨਾਂ ਨੇ 2-3 ਵਾਰੀ ਘੋਟ ਕੇ ਕਿਹਾ 100% ਮਤਲਬ 100% ਜੋ ਆਪਣੀ ਆਪਣੇ ਕੋਲ ਸੀ ਪ੍ਰੋਪਰਟੀ ਜਾਂ ਕੈਸ਼ ਉਹ ਆਪਣੇ ਬੱਚਿਆਂ ਨੂੰ ਅਤੇ ਆਪਣੀ ਸਾਬਕਾ ਐਕਸ ਵਾਈਫ ਨੂੰ ਦੇ ਦਿੱਤਾ ਅਤੇ ਉਸ ਤੋਂ ਬਾਅਦ ਚਲੋ ਅੱਗੇ ਸਫ਼ਰ ਸ਼ੁਰੂ ਹੋਇਆ 2015 ਤੋਂ ਬਾਅਦ ਬਣਦਾ ਵੀ ਹੈ ਕਿਉਂਕਿ ਜ਼ਿੰਦਗੀ ਦਾ ਸਫ਼ਰ ਕਦੇ ਵੀ ਨਹੀਂ ਰੁਕਦਾ ਅੱਗੇ ਵੱਧਦੀ ਰਹਿੰਦੀ ਹੈ ਜ਼ਿੰਦਗੀ ਅੱਗੇ ਵਧੀ 2019 ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ ਆਈ ਚਲੋ ਜੋ ਵੀ ਹਾਲਾਤ ਬਣੇ ਜੋ ਵੀ ਕੋਈ ਵਿਚੋਲਾ ਬਣਿਆ ਵਿਚੋਲਾ ਕੌਣ ਆ ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ ਪਰ ਚਲੋ ਰਾਜਪੁਰਾ ਪਿਹੋਵਾ ਦੇ ਪਿੰਡ ਦੀ ਇੱਕ ਕੁੜੀ ਪਿਹੋਵਾ ਦੇ ਘਰ ਸ਼ਹਿਰ ਦੇ ਵਿੱਚ ਵੀ ਉਹਨਾਂ ਦਾ ਘਰ ਆਇਆ ਰਾਜਪੁਰਾ ਦੇ ਵਿੱਚ ਵੀ ਰਹਿੰਦੀ ਰਹੀ ਹੈ ਫਿਰ ਇਹ ਕਿਹਾ ਗਿਆ ਕਿ ਚਲੋ ਮੋਹਾਲੀ ਦੇ ਵਿੱਚ ਵੀ ਉਹ ਰਹਿੰਦੀ ਰਹੀ ਹੈ ਅਤੇ ਘਰ ਹੈ ਪਰ ਵਿਆਹ ਹੋ ਗਿਆ ਹੁਣ ਇੱਥੇ ਅਤੇ ਉਸ ਤੋਂ ਪਹਿਲਾਂ ਮੁੱਖ ਮੰਤਰੀ ਬਣ ਚੁੱਕੇ ਸੀ ਸਰਦਾਰ ਭਗਵੰਤ ਮਾਨ ਅਤੇ ਇਸ ਸਾਦੇ ਵਿਆਹ ਦੌਰਾਨ ਸ਼ਾਮਿਆਨੇ 'ਤੇ ਹੀ ਲੱਖਾਂ ਰੁਪਏ ਖਰਚ ਹੋਏ ਨੇ ਤੁਸੀਂ ਸ਼ਾਮਿਆਨਾ ਦੇਖ ਸਕਦੇ ਹੋ ਕਿਉਂਕਿ ਪਹਿਲਾਂ ਇਹ ਕਹਿ ਸਕਦੇ ਹਾਂ ਕਿ ਸਵੇਰੇ 7 ਵਜੇ ਆਨੰਦ ਕਾਰਜ ਹੋਣ ਦੀ ਗੱਲ ਸਾਹਮਣੇ ਆਈ ਸੀ ਚਰਚਾ ਸੀ ਕਿ ਸੈਕਟਰ 8 ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ 7 ਵਜੇ ਆਨੰਦ ਕਾਰਜ ਹੋਣਗੇ ਕਿਉਂ ਕੱਲ੍ਹ ਸਾਡੇ ਕਾਲਰ ਵੀ ਕਹਿ ਰਹੇ ਸੀ ਕਿ 7 ਨੰਬਰ ਨਾਲ ਭਗਵੰਤ ਮਾਨ ਉਹਨਾਂ ਨੂੰ ਬਹੁਤ ਪਿਆਰ ਹੈ ਬਹੁਤ ਲੱਕੀ ਮੰਨਦੇ ਨੇ ਜੋ ਵੀ ਹੈ ਪਰ ਕੱਲ੍ਹ 7 ਵਜੇ ਕੁਝ ਨਹੀਂ ਹੋਇਆ ਨਾ ਹੀ ਗੁਰੂ ਘਰ ਦੇ ਵਿੱਚ ਕੋਈ ਫੰਕਸ਼ਨ ਰੱਖਿਆ ਗਿਆ ਹਾਲਾਂਕਿ ਉੱਥੇ ਸਿਕਿਉਰਿਟੀ ਪਹੁੰਚ ਚੁੱਕੀ ਸੀ ਪਰ ਹਾਲਾਤ ਨੂੰ ਦੇਖਦੇ ਹੋਏ ਕਿ ਆਮ ਲੋਕਾਂ ਨੂੰ ਦਿੱਕਤ ਨਾ ਹੋਵੇ ਤਾਂ ਉਹ ਕਹਿ ਸਕਦੇ ਹਾਂ ਕਿ ਪਤਾ ਵੀ ਲੱਗ ਜਾਣਾ ਸੀ ਐਕਚੁਅਲ ਦੇ ਵਿੱਚ ਕਿੰਨਾ ਇਕੱਠ ਹੈ ਕਿਉਂਕਿ ਇੱਥੇ ਸੀਮਤ ਗਿਣਤੀ ਦੇ ਵਿੱਚ ਵੀਡੀਓਜ਼ ਸਾਹਮਣੇ ਆਈਆਂ ਨੇ ਅਤੇ ਉੱਥੇ
जाने की बजाय शामियाना पहला ही तैयार जिहड़ा उत्थे कीता गया सी उस सीएम हाउस दे विच उस शामियाने दे विच श्री गुरु ग्रंथ साहब का प्रकाश किया गया। तो जे आपां सादे विआह की गल करनी होवे ते इत्थे भारतीय खाणियां दे नाल नाल इटालीयन खाने भी परोसे गए और 10-15 किस्म दियां तां जिहड़ियां आपां कह सकदे आ स्वीडिश जिहनूं डेजर्ट्स भी कह दिंदे ने अंग्रेजी दे विच स्वीडिश भी कह दिंदे ने मिठा जिहनूं आपां कह सकदे आ खाने खाणा खाण तों बाद 10-15 किस्म दे तां मिठे सी तत्ते गुलाब जाम नहीं आए जी कल्ले मेन्यू दे विच तां जिहड़े चलो आपां देखो इहदे विच हुण जिहड़ा आपां कहांगे इहदे विच मैं तुहानूं इक दस दिंदा कि फ्रैश फ्रूट ट्रिफल मूंग दाल हलवा शाही टुकड़ा इह कल्लियां कल्ले डेजर्ट्स ने जिहड़े मिठा अंगूरी रसमलाई ड्राई फ्रूट रबड़ी ये हले मतलब कुछ क ने कह सकते हैं 10-15 किस्म के तो कल मिठे से कहते बंदे 40 से 40 बंद ने तो फिर की खादा होना असल दे विच गिणती ज़्यादा सी क्योंकि सिक्योरिटी अरेंजमेंट्स बहुत ज़्यादा सख्त किए हुए सी तो घट्टो घट 200+ तो पुलिस वाले ही सी 200-300 बंदे तो यही उन्हों का भी हूँ खाण का उन्होंने वास्ते ढाबे तो मंगाई नहीं सी कि हाँ जी चंडीगढ़ के किसी ढाबे तो रोटी मंगा लो उ इटालीयन फूड या उ इंडियन जिहड़ा फूड हैगा उ परोसया गया सी उन्हां दे विच्चों ही उन्हां ने भी जिहड़ी अपनी थाली हैगी लई है जी। ते बिना शक देखो चाहे बिल्कुल सादा खाना कहा गया ठीक है इहदे विच नॉन वेज कोई आइटम नहीं सी जो सामने डिशेज परोसियां गईयां जां जो सामने जानकारी आई है पर लखां रुपए जरूर खर्च हुए ने बिना शक ये आपां नहीं कह सकते कि हाँ सादा विआह कहा जरूर गया ठीक है बिल्कुल सादा विआह सी क्योंकि कोई बैंड नहीं वजा कोई वाजा नहीं वजा कोई डीजे नहीं खड़किया इत्थे सादा आपां कह सकते हाँ जी कि ना तो बरात जदों जांदी हुंदी है तां बैंड अपने घरां दे विच अक्सर है चाहे कोई फौजी बैंड ले आउंदा कोई फलाना बैंड ले आउंदा वह बैंड वजदा तू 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 हुंदी रहिंदी है फिर रवाना हो जांदी बरात फिर उत्थे जिहड़ी मंजिल ते डेस्टिनेशन ते पहुंच के फिर तू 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 हुंदी है ना खाड़ा भी नहीं लगे हाँ, कोई ते हाँ बिल्कुल खाड़ा उही गल है भी शगना तो बाद फिर आम तौर ते पंजाब दे विआहां च की हुंदा सीधे स्टेज लगदी है खाड़े दे सामने ते उत्थे फिर लोग पाउंदे ने शगन सलामियां भी कह दिंदे ने जिहनूं पिंडां दे विच सलामियां पाउंदे ने ते ओ चीज नहीं सी उस मामले दे विच सादा सी बाकी जे कह लो भी खर्चे दे मामले दे विच सीएम दा विआह है खर्चे दे मामले दे विच किवें सादा कहा जा सकदा हालांकि गिणती सीमित दिखाई गई है कि हां जी बहुत सादियां दी लिस्ट च तां आपां शामिल कर सकदे आ जी नहीं मैं तुहानूं दस्सिया ना कि जिन्ना क खर्चा होया 101 गरीब कुड़ियां दे विआह कीते जा सकदे उस तों वी ज्यादा शायद एक्चुअल फैक्ट तां नहीं पर इक जिहड़ा आपां कह सकदे आ कल गल कीती सी इक टेंट केटरर दे नाल सॉरी टेंट ऑपरेटर दे नाल नहीं केटरिंग दे वन कहिंदे जिहड़ी जिहड़ियां डिशेज इन्हां ने अवेलेबल करवाईयां ने जिहड़ियां डिशेज जिहड़ियां मुहैया करवाईयां गईयां ने जो नज़र आ रहीयां ने जो जिन्हां दियां तस्वीरां कि हाँ जी फलानी डिश क्योंकि अजकल लिख के लाउण लग गए कि आह डिशां इस टेबल ते ने आह फलानी जिहड़ा इंडियन खाणा उह फलानी जगह ते आ इटालीयन खाणा है फलानी आह वाले मेज ते आ नॉन वेज इत्थे आ हालांकि उस विआह दे विच नॉन वेज नहीं सी पर लिखिया हुंदा अजकल बिल्कुल ते जिहड़े डेजर्ट्स ने ओह फलानी थां ते ने ते उहदे विच काफी गल्लां जिहड़ियां पढ़न नूं मिलियां देखण नूं मिलियां कि आहा आहा डिशेज ते ओह कहिंदे आ कि मैं घट्टो घट मिनिमम 6-7,000 पर प्लेट जिहड़ा कॉस्ट करदी आ मिनिमम तों मिनिमम ते इह आपां ला सकदे आ वी घट्टो घट माड़े तों माड़ा 300 बंदे दा खाणा तां बणिया ही होणा बाकी शामियाने दे ते होर साज सजावट दे जिहड़े खर्चे ने ओह वखरे ने लो फिर तुसीं ओही गल करती ना मैं तुहानूं कहा वी अगले ने देखो लड्डू खवाए मैं सादे विआह दी क्या गल करदे जे हुण बाहर अगला कोई विला बुक कर लैंदा मुख्यमंत्री है अगले ने कर ही लैणा सी जे उत्थे करोड़ां रुपये उड़ा दित्ते जांदे उहदे नाल अगले ने देखो सीएम हाउस दे विच विआह कीता कोई रेंट तां नहीं देणा पिया और एक वक्खरी मिसाल है कि इदों पहलां जिथे सरकारी कामकाज हुंदे आ उह इन्ना खुल्ला थां हैगा ते उत्थे इह विआह कर लिया घट्टो घट इस पासों तां सादा कह सकदे ना जी आपां वी देखो नाम सादा बेफजूल खर्ची तां नहीं होई देखो फजूल खर्ची दा तां कोई मतलब ही नहीं पैदा हुंदा सब तों पहलां तां इह है जी के मुख्यमंत्री सैकेंड मैरिज करवा रहे सी आम तौर ते जदों तुसीं अपने समाज दे विच झात मार के देख लो किसी भी घर दे विच सैकेंड मैरिज दौरान हुण रब कोई इह जी मार मार दिंदा तां सैकेंड मैरिज मजबूरी बन जांदी है जी जी। चलो जो भी घटनाक्रम वापरे
ਘਰਾਂ ਦੇ ਹੁੰਦੇ ਨੇ ਪੰਜਾਬ ਦੇ ਵਿੱਚ ਦੂਜੇ ਵਿਆਹ, ਕੋਈ ਨਵੀਂ ਗੱਲ ਨਹੀਂ ਹੈ। ਕੱਲ ਵੀ ਆਪਣੇ ਕਾਲਰਸ ਨੇ ਜ਼ਿਕਰ ਕੀਤਾ ਸੀ ਕਿ ਹੁੰਦੇ ਨੇ, ਪਰ ਉਹ ਕਿਸੇ ਵੀ ਦੂਜੇ ਵਿਆਹ ਦੇ ਵਿੱਚ ਇੰਨਾ ਜਿਹੜਾ ਧਾਮ ਝਾਮ ਗੱਜ ਵੱਜ ਕੇ ਡੀਜੇ ਵਜਾਉਣਾ ਜਾਂ ਬੈਂਡ ਵਾਜਾ ਜਾਂ ਹੋਰ ਬਹੁਤੇ ਸ਼ਗਨ ਕਰਨੇ ਉਸ ਤਰੀਕੇ ਦਾ ਕਿਸੇ ਵੀ ਦੂਜੇ ਵਿਆਹ ਦੇ ਵਿੱਚ ਨਹੀਂ ਹੁੰਦਾ। ਠੀਕ ਹੈ, ਇਹ ਵਿਆਹ ਸੀਗਾ ਇੱਕ, ਪਰ ਸਾਦਾ ਵਿਆਹ ਕਿਹਾ ਗਿਆ, ਪਰ ਖਰਚੇ ਪੱਖੋਂ ਸਾਦਾ ਨਹੀਂ ਕਹਿ ਸਕਦੇ, ਦੇਖਣ ਨੂੰ ਸਾਦਾ ਸੀ। ਜੀ ਜੀ, ਦਿਖਾ ਜਿਹੜੀ ਉੱਪਰੋਂ ਆਪਾਂ ਦੇਖ ਸਕਦੇ ਹਾਂ ਕਿ ਹਾਂਜੀ ਕੇਜਰੀਵਾਲ ਸਾਹਿਬ ਆਏ ਸਿੰਪਲ ਕਮੀਜ਼ ਪੈਂਟ ਦੇ ਵਿੱਚ, ਤੇ ਨਿਹੰਗ ਉੱਧਰ ਪਟਿਆਲੇ ਦੇ ਪਹੁੰਚੇ ਹੋਏ ਸੀ, 96 ਕਰੋੜੀ ਵੀ ਪਹੁੰਚੇ ਹੋਏ ਸੀ, ਤੇ ਭਗਵੰਤ ਮਾਨ ਹੋਣਾ ਨੇ ਵੀ ਕੋਈ ਬਹੁਤਾ ਸਿੰਪਲ ਕਹਿੰਦੇ ਸਿਲਕ ਦਾ ਇੱਕ ਕੁੜਤਾ ਪਜਾਮਾ ਸਮਾਇਆ, ਬਹੁਤੀ ਕਢਾਈ ਕਢੂਈ ਕੋਈ ਨਹੀਂ ਹੈ। ਸਿਰਫ ਡਾਕਟਰ ਗੁਰਪ੍ਰੀਤ ਕੌਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਜ਼ਰੂਰ ਮਾੜਾ ਮੋਟਾ ਕਢਾਈ ਵਾਲਾ ਲਹਿੰਗਾ, ਕੁੜੀਆਂ ਨੂੰ ਚਾਹ ਹੁੰਦਾ ਹੀ ਹੈ। ਇੱਥੇ ਤੁਸੀਂ ਪਰਿਵਾਰ ਨੂੰ ਦੇਖ ਸਕਦੇ ਹੋ, ਕੇਜਰੀਵਾਲ ਦੇ ਪਰਿਵਾਰ ਨੂੰ, ਆਹ ਸੰਜੇ ਬਾਬੂ ਨੇ ਗੇ, ਇਹਨਾਂ ਨੇ ਵੀ ਬਿਲਕੁਲ ਸਿੰਪਲ ਸਾਦਾ ਕੁੜਤਾ ਪਜਾਮਾ, ਤੇ ਆਹ ਵੀ ਤੁਸੀਂ ਦੇਖ ਸਕਦੇ ਹੋ ਸਾਦੇ ਕੁੜਤੇ ਪਜਾਮੇ ਦੇ ਵਿੱਚ ਰਿਸ਼ਤੇਦਾਰ ਤੇ ਹੋਰ ਪਰਿਵਾਰਕ ਮੈਂਬਰ, ਬਿਲਕੁਲ ਬਿਲਕੁਲ ਵਿਆਹ ਨਾਮ ਸਾਦਾ ਦੇਣਾ ਵੱਖਰੀ ਗੱਲ ਹੈ, ਖਰਚੇ ਦੀ ਗੱਲ ਕਰਦੇ ਹਾਂ। ਇਹ ਜਿਹੜੇ ਭਗਵੰਤ ਮਾਨ ਸਾਹਿਬ ਕਹਿ ਰਹੇ ਸੀ ਕਿ ਮੈਂ ਬਿਲਕੁਲ ਖਾਲੀ ਹੋ ਚੁੱਕਿਆ, ਬਿਲਕੁਲ ਮੈਂ ਆਪਣੀ 100% ਜਿਹੜੀ ਕੋਈ ਜਾਇਦਾਦ ਜਾਂ ਪ੍ਰੋਪਰਟੀ ਜਾਂ ਜੋ ਕੁਝ ਮੇਰੇ ਕੋਲੇ ਹੈ ਉਹ ਮੈਂ ਐਕਸ ਵਾਈਫ ਨੂੰ ਦੇ ਚੁੱਕਿਆ 2015 ਦੀ ਜੀ ਗੱਲ ਕੀਤੀ ਆ, ਦੱਸੀ ਉਹਨਾਂ ਨੇ ਹੁਣ 3-4 ਦਿਨ ਪਹਿਲਾਂ ਹੈਗੀ, ਹਾਲਾਂਕਿ ਪਹਿਲਾਂ ਵੀ ਕਿਤੇ ਜ਼ਿਕਰ ਕੀਤਾ ਹੋਵੇ, ਪਰ ਜਿਹੜੀ ਪਰਸੋਂ ਚੌਥੇ ਵਾਲੀ ਵੀਡੀਓ ਆ ਉਹ ਘੁੰਮ ਰਹੀ ਹੈ, ਉਹਦੇ ਵਿੱਚ ਉਹ ਦੱਸ ਰਹੇ ਨੇ ਕਿ ਮੈਂ ਸਾਰਾ ਕੁਝ ਦੇ ਦਿੱਤਾ ਸੀ ਤੇ ਹੁਣ ਸਾਰਾ ਕੁਝ ਦੇਣ ਤੋਂ ਬਾਅਦ ਨਵੇਂ ਸਿਰੇ ਤੋਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਤਾਂ ਕੀਤੀ ਹੈ, ਪਰ ਜਿਹੜਾ ਵਿਆਹ ਉੱਪਰ ਹੋਇਆ ਖਰਚਾ ਉਹ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਸਾਦੇ ਵਿਆਹ ਵਾਲਾ ਤਾਂ ਨਹੀਂ ਹੈਗਾ, ਨਾਮ ਸਾਦਾ ਵਿਆਹ ਦੇ ਕੇ ਆਪਾਂ ਕਹਿ ਸਕਦੇ ਹਾਂ। ਇੱਥੇ ਹੁਣ ਕੇਜਰੀਵਾਲ ਸਾਹਿਬ ਦਾ ਵੀ ਜ਼ਿਕਰ ਕਰ ਲੈਂਦੇ ਹਾਂ ਜੀ, ਕੇਜਰੀਵਾਲ ਸਾਹਿਬ ਨੇ ਰਸਮਾਂ ਤਾਂ ਨਿਭਾਈਆਂ ਪਿਤਾ ਦੀਆਂ, ਤੇ ਬਸ ਵਿਆਹ ਤੋਂ ਬਾਹਰ ਨਿਕਲਦਿਆਂ ਹੀ ਟਵੀਟ ਕਰਤਾ ਕਿ ਛੋਟੇ ਭਰਾ ਨੂੰ ਵਧਾਈ ਜੀ, ਤੇ ਮਤਲਬ 1 ਘੰਟੇ ਦੇ ਅੰਦਰ ਅੰਦਰ ਪਿਤਾ ਜਿਹੜਾ ਉਹ ਭਰਾ ਬਣ ਗਿਆ ਤੇ ਦੁਬਾਰਾ ਰਿਸ਼ਤੇ ਉਸੇ ਲੀਹ ਤੇ ਆ ਗਏ ਜਿੱਥੇ ਪਹਿਲਾਂ ਸੀਗੇ, ਤੇ ਦੁਬਾਰਾ ਹੁਣ ਉਹ ਆਮ ਆਦਮੀ ਪਾਰਟੀ ਦੇ ਕਨਵੀਨਰ ਬਣ ਗਏ, ਆਮ ਆਦਮੀ ਪਾਰਟੀ ਦੇ ਕਨਵੀਨਰ ਦੇ ਤੌਰ ਤੇ ਉਹ ਵਿਚਰਨਗੇ, ਤੇ ਹੁਣ ਜਿਹੜੇ ਉਹ ਕਹਿ ਰਹੇ ਸੀ ਆਪਣੇ ਰਾਘਵ ਚੱਡਾ ਸਾਹਿਬ ਕਹਿੰਦੇ ਸਾਡੇ ਵੀਰੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਹ ਜੀ, ਉਹ ਬਿਲਕੁਲ ਆਪਣੇ ਤਰੀਕੇ ਦੇ ਨਾਲ, ਹਾਲਾਂਕਿ ਕਹਿਣ ਦਾ ਉਹਨਾਂ ਨੇ ਕਈ ਵਾਰ ਯਤਨ ਕੀਤਾ ਪਰ ਮੀਡੀਆ ਵਿੱਚ ਡਿੱਕੇ ਜੇ ਡਾ ਦਿੰਦਾ ਸੀ, ਪੱਤਰਕਾਰਾਂ ਦਾ ਰੌਲਾ ਹੀ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਨਹੀਂ ਮਿਲਿਆ, ਪਰ ਫਿਰ ਵੀ ਆਖਿਰਕਾਰ ਉਹ ਕਹਿ ਗਏ ਗੱਲ ਕਿ ਆਖਿਰਕਾਰ ਸਾਡਾ ਜਿਹੜਾ ਵਿਆਹ ਹੈਗਾ ਉਹ ਸਿਰੇ ਕਿਸ ਤਰੀਕੇ ਦੇ ਨਾਲ ਕਿਵੇਂ ਚੜ ਰਿਹਾ ਜੀ। ਆਉਂਦੇ ਰਹੋ ਜੀ, ਰੱਖੋ ਗੱਲ। ਦੇਖੋ ਜਿਹੜਾ ਭਗਵੰਤ ਮਾਨ ਜੀ ਨੇ ਸ਼ਾਦੀ ਕਰੀ ਹੈ ਜੀ, ਇਸ ਤਰ੍ਹਾਂ ਦਾ ਆਪਣੇ ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਆਪਣੇ ਖਾਸ ਤੌਰ ਤੇ ਸਿੱਖ ਕਮਿਊਨਿਟੀ ਦੇ ਲੋਕ ਹੈ, ਉਹ ਦੋ ਨਹੀਂ ਉਹ 3-3, 4-4 ਵਿਆਹ ਕਰਦੇ ਆ। ਹੁਣ ਸਾਰਿਆਂ ਨੂੰ ਪਤਾ ਵੀ 17,000 ਲੜਕੀਆਂ ਜਿਹੜੀਆਂ ਉਹਨਾਂ ਨੂੰ ਉਹ ਛੱਡ ਕੇ ਆਏ ਆ, ਲਿਆਏ ਵੀ ਜੀ, ਪਰ ਇਹਨਾਂ ਨੇ ਇਹ ਬੜਾ ਹੀ ਸੁਚੱਜਾ ਇੱਕ ਮੰਚ ਖੋਲਿਆ, ਫਰੰਟ ਖੋਲਿਆ, ਜਿਹਦੇ ਵਿੱਚ ਇਹ ਹੈ ਕਿ ਜੇ ਕਿਸੇ ਦਾ ਅਨਫਾਰਚੂਨੇਟਲੀ ਡਿਵੋਰਸ ਵੀ ਹੋ ਜਾਂਦਾ ਤਾਂ ਨਿਰਾਸ਼ ਹੋਣ ਦੀ ਲੋੜ ਨਹੀਂ, ਜ਼ਿੰਦਗੀ ਦੁਬਾਰਾ ਜਿਉਣੀ ਸ਼ੁਰੂ ਕਰੋ। ਉਹ ਬਾਕੀ ਜਿਹੜੀਆਂ ਲਗਜ਼ਰੀ ਆਈਟਮਾਂ 7,000 ਦੀ ਪਲੇਟ ਹੈ, ਭਗਵੰਤ ਮਾਨ ਦੇ ਕੋਲ ਪੈਸੇ ਬਥੇਰੇ ਆ, ਉਹਨੇ ਡਿਕਲੇਅਰ ਕੀਤਾ ਸੀ 5-6 ਕਰੋੜ ਹੈਗਾ, ਉਹ ਜਿਹੜੀ ਜਾਇਦਾਦ ਦੀ ਬਾਰੇ ਕਹਿ ਰਿਹਾ ਸੀ ਉਹਨੇ ਦਿੱਤੀ ਹੈ, ਉਹ ਆਪਦੀ ਜਿੰਨੀ ਉਹਦੀ ਰਜਾਮੰਦੀ ਹੋਈ ਸੀ ਘਰ ਵਾਲੀ ਨਾ ਉਹ ਉਹਨੂੰ ਸਾਰੀ ਦੇਤੀ, ਇਹ ਨਹੀਂ ਪਤਾ ਜ਼ਮੀਨ ਦੇ ਦੀ ਜਾਂ ਮੈਂ ਉਹਦੇ ਬਾਰੇ ਕੁਛ ਕਹਿ ਨਹੀਂ ਸਕਦਾ, ਅਸੀਂ ਸਾਨੂੰ ਨਹੀਂ ਪਤਾ ਜੀ ਕਿੰਨੇ ਚਲੋ ਸ਼ੁਕਰੀਆ ਜੀ, ਅਸੀਂ ਗੱਲ ਕਰ ਰਹੇ ਸੀ ਕਿ ਸਾਨੂੰ ਨਹੀਂ ਪਤਾ ਕਿੰਨੀ ਜ਼ਮੀਨ ਭਗਵੰਤ ਮਾਨ ਹੋਣਾ ਕੋਲੇ ਪਹਿਲਾਂ ਸੀ ਤੇ ਕਿੰਨੀ ਹੁਣ ਹੈ, ਅਸੀਂ ਨਹੀਂ ਕਹਿ ਰਹੇ, ਉਹ ਖੁਦ ਕਹਿ ਰਹੇ ਨੇ ਕਿ ਜੋ ਮੇਰੇ ਕੋਲੇ ਸੀ 100% 100% ਉਹਨਾਂ ਨੇ 2-3 ਵਾਰ ਕਿਹਾ, ਮਤਲਬ ਵੀ ਸਾਰਾ ਕੁਝ ਦੇਤਾ ਮੈਂ, ਸਾਨੂੰ ਨਹੀਂ ਪਤਾ ਕੀ ਪਹਿਲਾਂ ਭਗਵੰਤ ਮਾਨ ਹੋਣਾ ਕੋਲੇ ਕਿੰਨੀ ਜਾਇਦਾਦ ਸੀ, ਹੁਣ ਕਿੰਨੀ ਜਾਇਦਾਦ ਹੈ, ਕਿੰਨੇ ਕਰੋੜ ਨੇ, ਪਰ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਉਹ ਗੱਲ ਕਿ 100% ਮੈਂ ਸਾਰਾ ਕੁਝ ਆਪਣਾ ਦੇਤਾ, ਤੇ ਫਿਰ ਉਸ ਤੋਂ ਬਾਅਦ ਬੰਦਾ ਕਰੋੜ 5 ਕਰੋੜ ਤੁਸੀਂ ਜਿਵੇਂ ਦੱਸ ਕੇ ਗਏ ਨੇ ਆਪਣੇ ਕਾਲਰ ਕਿ ਹਾਂ ਜੀ ਮੇਰੇ ਕੋਲੇ ਕਾਲ ਇੰਨੇ ਕਰੋੜ ਰੁਪਏ ਹੈਗੇ ਨੇ, ਉਸ ਤੋਂ ਬਾਅਦ ਅਗਲੇ ਐਮਪੀ ਵੀ ਰਹੇ ਆ ਜੀ, ਹੁਣ ਆਪਾਂ ਰੱਤ ਬਾਅਦ 2 ਵਾਰ ਤਾਂ ਐਮਪੀ ਰਹੇ ਆ ਜੀ, ਐਮਪੀ ਨੂੰ ਕਿੰਨੀ ਤਨਖਾਹ ਮਿਲਦੀ ਆ ਤੁਹਾਡੇ ਮੁਤਾਬਕ? 50,000 ਰੁਪਇਆ ਖੁਦ ਦੱਸਿਆ ਸੀ ਇਹਨਾਂ ਨੇ, 50,000 ਰੁਪਇਆ ਤਨਖਾਹ ਦੇ ਲਈ, ਚਲੋ 2.5 ਭੱਤੇ ਭੁੱਤੇ ਲਾ ਕੇ 2.5-3 ਲੱਖ ਰੁਪਇਆ, 3 ਲੱਖ ਰੁਪਇਆ ਐਮਐਲਏ ਦੀ, ਪਰ
ਇੰਨੀ ਜੇ ਆਪਾਂ ਸਾਰੇ ਸਾਲ ਦੇ ਖਰਚੇ ਵੀ ਹੁੰਦੇ ਨੇ ਬੰਦੇ ਦੇ, ਇਹ ਸਾਰੇ ਪੈਸੇ ਨੇ ਜਿਹੜੇ ਜੋੜ ਕੇ ਨਹੀਂ ਰੱਖਣੇ ਹੁੰਦੇ, ਇਹ ਵੀ ਜਿੰਨੀ ਤਨਖਾਹ ਆਈ ਸਾਰੀ ਬੈਂਕ ਦੇ ਵਿੱਚ ਤਾਂ ਕਢਾਉਣੀ ਨਹੀਂ, ਖਰਚੇ ਕਿੱਥੋਂ ਚੱਲਣੇ ਨੇ, ਕਿਹੜੇ ਪਾਸਿਓਂ ਜ਼ਿੰਦਗੀ ਦੇ ਅੱਗੇ ਜਿਹੜੇ ਹੋਰ ਕੋਈ ਨਾ ਕੋਈ ਕਿਤੇ ਨਾ ਕਿਤੇ ਖਰਚਾ ਹੁੰਦਾ ਹੀ ਰਹਿੰਦਾ ਹੈਗਾ, ਰੋਜ਼ਾਨਾ ਜ਼ਿੰਦਗੀ ਵਾਸਤੇ ਵੀ ਖਰਚੇ ਚਾਹੀਦੇ ਨੇ। ਪਰ ਚਲੋ ਮਾਨ ਸਾਹਿਬ ਨੇ ਜੋ ਗੱਲ ਕੀਤੀ ਸੀ ਉਸ ਮੁਤਾਬਕ, ਜੇ ਆਪਾਂ ਉਸ ਮੁਤਾਬਕ ਗੱਲ ਕੀਤੀ ਜਾਵੇ ਤਾਂ ਕਾਫੀ ਵੱਧ ਚੜ ਕੇ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਸ਼ਾਨਦਾਰ ਜਿਹੜਾ ਵਿਆਹ ਕੀਤਾ ਹੈਗਾ। ਆਉਣੇ ਰੋਜੀ ਰੱਖੋ ਗੱਲ। ਬਿਲਕੁਲ ਜੀ ਸਹਿਮਤ ਹੈ ਤੁਹਾਡੀ ਗੱਲ ਦੇ ਨਾਲ ਜੀ। ਆਉਣੇ ਰੋਜੀ ਰੱਖੋ ਗੱਲ। ਆਉਣੇ ਰੋਜੀ ਰੱਖੋ ਗੱਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮੈਂ ਹੋਰ ਗੱਲ ਸੋਚਦਾ ਆ ਵੀ ਭਗਵੰਤ ਮਾਨ ਦੇ ਪਿੰਡ ਚੋਂ ਜਾਂ ਕੋਈ ਰਿਸ਼ਤੇਦਾਰੀ ਚੋਂ ਕੋਈ ਸਿਆਣਾ ਬੰਦਾ ਹੈ ਨੀ ਸੀ ਜਿਹਨੂੰ ਆਪਣੇ ਪੇ ਦੀ ਜਗ੍ਹਾ ਖੜਾ ਕਰ ਸਕਦਾ ਸੀ ਰਿਸ਼ਤੇਦਾਰੀ ਚੋਂ? ਉਹਨਾਂ ਦਾ ਨਿੱਜੀ ਆਪਣਾ ਨਿੱਜੀ ਉਹਨਾਂ ਦੇ ਖਿਆਲ ਸੀ, ਨਿੱਜੀ ਰਾਏ ਸੀ। ਤੁਹਾਡੀ ਗੱਲ ਠੀਕ ਹੈ ਜੀ। ਚਾਚਾ ਜੀ ਦੀ ਗੱਲ ਆਈ ਸੀ ਸਾਹਮਣੇ, ਉਹਨਾਂ ਦੇ ਚਾਚਾ ਜੀ ਇਸ ਜਿਹੜੇ ਆਪਾਂ ਕਹਿ ਸਕਦੇ ਹਾਂਗੇ ਆ ਸਕਦੇ ਸੀ, ਜਾਂ ਹੁਣ ਆਪਣੇ ਪੰਜਾਬੀਆਂ ਦੇ ਵਿੱਚ ਫਿਰ ਸ਼ਰੀਕੇਬਾਜ਼ੀ ਵੀ ਬਹੁਤ ਤਿੱਖੀ ਹੁੰਦੀ ਹੈ ਨਾ, ਚਾਚੇ ਤਾਇਆਂ ਨਾਲ ਕਈ ਵਾਰ ਆਪਣੀ ਫਿਰ ਜਿਹੜੀ ਕਹਿ ਸਕਦੇ ਹਾਂ ਬਣਦੀ ਨਹੀਂ ਹੁੰਦੀ ਹੈ। ਅਕਸਰ ਆਪਣੇ ਪੰਜਾਬੀਆਂ ਦੇ ਵਿੱਚ ਮੈਂਟੈਲਿਟੀ ਇਹੋ ਜਿਹੀ ਆਪਣੀ ਬਣੀ ਹੋਈ ਹੈ ਕਿ ਆਪਾਂ ਧੱਕੇ ਨਾਲ ਹੀ ਕੁੜੱਤਣ ਪੈਦਾ ਕਰ ਲੈਂਦੇ ਹਾਂ, ਹਾਲਾਂਕਿ ਮੁੱਦਾ ਚਾਹੇ ਕੁਛ ਵੀ ਨਹੀਂ ਹੁੰਦਾ, ਧੱਕੇ ਨਾਲ ਹੀ ਕੁੜੱਤਣ ਇਹੋ ਜਿਹੀ ਪੈਦਾ ਹੋ ਜਾਂਦੀ ਹੈ ਆਪਣੇ ਸਕੇ ਚਾਚੇ ਤਾਇਆਂ ਨਾਲ ਕਿ ਬੋਲ ਬਲਈਆ ਬੰਦ ਹੋ ਜਾਂਦਾ। ਉਹ ਸ਼ਾਇਦ ਇਹ ਹੈ ਵੀ ਚਾਚਾ ਜੀ ਜਿਹੜੇ ਭਗਵੰਤ ਮਾਨ ਹੋਣਾ ਦੇ ਨੇ ਉਹ ਇਹ ਰਸਮ ਕਹਿ ਸਕਦੇ ਹਾਂ ਜਾਂ ਪਿਤਾ ਦੀ ਥਾਂ ਤੇ ਖੜੇ ਹੋ ਸਕਦੇ ਸੀ ਜਾਂ ਰਸਮਾਂ ਅਦਾ ਕਰ ਸਕਦੇ ਸੀ, ਪਰ ਚਲੋ ਕਾਰਨ ਅੰਦਰੂਨੀ ਹਲੇ ਸਾਹਮਣੇ ਨਹੀਂ ਆ ਸਕੇ। ਬਿਲਕੁਲ। ਬਾਕੀ ਹੁਣ ਜਿਹੜੀਆਂ ਗੱਲਾਂ ਹੋਰ ਵੀ ਕੱਲ ਜੀ ਚੱਲ ਰਹੀਆਂ ਸੀ ਵੀ ਹੁਣ SYL ਦਾ ਮੁੱਦੇ ਦਾ ਕੀ ਬਣੂਗਾ ਜੀ। ਵੈਸੇ ਜਿਹੜੀ ਇੱਕ ਕਹਾਵਤ ਇਹ ਵੀ ਹੈ ਨਾ ਕਿ ਆਪਾਂ ਤਾਂ ਧੀ ਦੇ ਘਰ ਦਾ ਅਗਲੇ ਪਾਣੀ ਨਹੀਂ ਪੀਂਦੇ ਹੁੰਦੇ, ਤੇ ਫਿਰ SYL ਦਾ ਮਤਲਬ ਹੁਣ ਆਪਣੇ ਵਾਲੇ ਪਾਸੇ ਆ ਜਾਊਗੀ ਜਾਂ ਕੋਈ ਬਿਆਨੇ ਤੋਂ ਬਾਅਦ ਆਉਣਾ ਨਹੀਂ? ਚਲੋ ਇਹਦੇ ਤੇ ਆਪਾਂ ਗੱਲ ਕਰਾਂਗੇ, ਇਹ ਵੈਸੇ ਮਜ਼ਾਕ ਦੀਆਂ ਗੱਲਾਂ। ਉਹਨੇ ਰੋਜੀ ਰੱਖੋ ਗੱਲ। ਹੁਣ ਤੁਸੀਂ ਜੀ ਇਹਦੇ ਤੇ ਆਪਾਂ ਜੇ ਟਾਈਮ ਨਾ ਖਰਾਬ ਕਰੀਏ ਆਪਾਂ ਗੱਲ ਕਰ ਲਈਏ। ਮੈਂ ਤਾਂ ਗੱਲ ਇਹ ਕਹਿਣੀ ਹੈ ਹੁਣ ਮੀਡੀਆ ਨੂੰ ਆ ਜਿਹੜੀ ਉਹਨਾਂ ਦੀ ਹੁਣ ਜਿਹੜੇ 2 ਦਿਨ ਲੰਘਣੇ 4 ਦਿਨ ਹੋਰ ਆਲੇ ਚੱਲਣੀ ਚਾਹੀਦੀ ਹੈ ਜੀ, ਕਿਉਂਕਿ ਵੀ 24 ਘੰਟੇ ਇੱਕ ਮੀਡੀਆ ਦਾ ਬੰਦਾ ਨਾਲੇ ਜਾਈਦਾ, ਉਹਨੂੰ ਤਾਂ ਤੁਸੀਂ ਦਿਖਾਈ ਜਾਂਦੇ ਰੋਟੀ ਖਾਂਦਾ ਵੀ ਦਿਖਾਈ ਜਾਂਦੇ, ਇਹ ਗੱਲਾਂ ਦਾ ਮਤਲਬ ਕੋਈ ਨੀ ਹੈਗਾ। ਮੈਂ ਵੀ ਗੁੱਸਾ ਨਾ ਕਰਿਓ ਬੇਟੇ। ਨਾ ਨਾ ਬਿਲਕੁਲ ਅਸਲੀ ਨਾ ਜੀ ਅਸਲੀ, ਅਸੀਂ ਇਹ ਗੱਲ ਹੁਣ ਸੁਣੋ, ਸਾਡੀ ਇਹ ਗੱਲ ਅਸੀਂ ਕੱਲ ਹੀ ਕਰਤੀ ਸੀ, ਸੁਣੋ ਤਾਂ ਸਹੀ ਤੁਸੀਂ ਗੱਲ ਇੱਕ ਤਾਂ ਸੁਣਦੇ ਨੀ। ਫਿਰ ਜਿੰਨੇ ਵੀ NRI ਹੈ ਨਾ ਜਦੋਂ ਤੁਸੀਂ ਸ਼ੁਰੂ ਹੋ ਜਾਂਦੇ ਨਾ ਪਤਾ ਨਹੀਂ ਤਾਂ ਚਾਬੀ ਦੇ ਕੇ ਛੱਡੇ ਹੁੰਦੇ ਆ, ਵਿੱਚ ਨੀ ਗੱਲ ਕਿਤੇ ਕਦੇ ਵੀ ਸੁਣਦੇ ਬਹੁਤ ਵਾਰ ਨੋਟ। ਇਹ ਗੱਲ ਨਾ ਜੀ ਕੱਲ ਅਸੀਂ ਲਾਈਵ ਪ੍ਰੋਗਰਾਮ ਦੇ ਵਿੱਚ ਚੱਲਦੇ ਦੇ ਕਹੀ ਸੀ, ਹਜੇ ਉਦੋਂ ਕੋਈ ਖਬਰ ਨਹੀਂ ਸੀ ਵਿਆਹ ਦੀ ਵੀ ਅੱਜ ਸਾਰਾ ਦਿਨ ਹਰੇਕ ਬੰਦੇ ਨੇ ਇੱਕ ਤਾਂ ਨੈੱਟ ਤੇ ਜੁੜਿਆ ਰਹਿਣਾ, ਹਰੇਕ ਬੰਦੇ ਦੇ ਮਨ ਚ ਹੁੰਦਾ ਵੀ ਆਹ ਤਸਵੀਰ ਵੀ ਵੇਖ ਲਾਂ, ਆਹ ਸਭ ਤੋਂ ਪਹਿਲਾਂ ਦੇਖ ਰਿਹਾ, ਮੈਂ ਆਹ ਚੈਨਲ ਦੇਖਾਂ। ਉਦੋਂ ਬਾਅਦ ਕੀ ਹੁੰਦਾ ਸੀ, ਕੱਲ ਅਸੀਂ ਵੀ ਕਵਰੇਜ ਜੀ ਕਰ ਰਹੇ ਸੀ, ਇੱਕ ਬੰਦਾ ਸੀਗਾ ਉਹਨੇ ਸਭ ਤੋਂ ਪਹਿਲੇ ਮਿੰਟ ਦੇ ਵਿੱਚ ਜਿਹੜਾ ਹੈਗਾ ਆ ਜਿਵੇਂ ਦਰਸ਼ਕ ਆਪਣੇ ਕਹਿ ਕੇ ਗਏ ਆ ਉਹ ਤੁਹਾਨੂੰ ਕੋਈ ਕੰਮ ਨਹੀਂ, ਕੋਈ ਕੰਮ ਹੋਰ ਕਰ ਲਓ, ਇਹ ਤੁਸੀਂ ਪਲ ਪਲ ਦੀ ਅਪਡੇਟ ਦੇ ਰਹੇ ਹੋ। ਉਦੋਂ ਬਾਅਦ ਉਹਦਾ 4th ਮਿੰਟ 7th ਮਿੰਟ 10th ਮਿੰਟ ਜੇ ਆਪਣਾ 5 ਘੰਟੇ 4 ਘੰਟੇ ਲਾਈਵ ਚੱਲਿਆ ਨਾ ਤੇ 150 ਕਮੈਂਟ ਉਹ ਕੱਲਾ ਉਹ ਬੰਦੇ ਦਾ ਸੀਗਾ। ਇਹਦਾ ਮਤਲਬ ਕੀ ਸੀਗਾ ਵੀ ਉਹ ਜਾਣਾ ਵੀ ਕਿਤੇ ਨਹੀਂ ਚਾਹੁੰਦਾ ਸੀਗਾ, ਬਸ ਇੱਕ ਉਹ ਪਿਰਤ ਪਾਉਣੀ ਚਾਹੁੰਦਾ ਸੀਗਾ ਵੀ ਮੈਂ ਆਹ ਕਮੈਂਟ ਮਾਰਦਾ ਮੇਰੇ ਪਿਛਲੇ ਪਾਸੇ ਸਾਰੇ ਵੱਗ ਜਿਹੜਾ ਹੈਗਾ ਉਹ ਤੁਰ ਪਏ ਤੇ ਆਪਾਂ ਆਹੀ ਕੰਮ ਤੇ ਆ। ਇਹ ਕੁਛ ਕੁ ਬੰਦੇ ਹੁੰਦੇ ਆ ਜੇ ਤੁਹਾਨੂੰ ਨਹੀਂ ਵਧੀਆ ਲੱਗਦਾ ਤੁਸੀਂ ਮੂਵ ਹੋ ਜਾਓ, ਲੈਫਟ ਹੋ ਜਾਓ, ਤੁਸੀਂ ਦੇਖੋ ਹੀ ਨਾ ਉਹ ਚੀਜ਼। ਕੱਲ ਸਾਰਿਆਂ ਦੇ ਮਨ ਚ ਸੀਗੀ ਨਾ ਵੀ ਸਭ ਤੋਂ ਪਹਿਲਾਂ ਅਪਡੇਟ ਸਾਨੂੰ ਸੀਐਮ ਹਾਊਸ ਦੀ ਕੋਈ ਦੇਵੇ, ਅੰਦਰਲੀਆਂ ਤਸਵੀਰਾਂ ਦੇਵੇ, ਤੇ ਜੇ ਇਹ ਦੇ ਰਹੇ ਆ ਤੇ ਫਿਰ ਆਪਾਂ ਦੂਜੇ ਪਾਸੇ ਵੀ ਚੱਲ ਪੈਂਦੇ ਆ ਜੀ। ਇਹ ਗੱਲ ਥੋੜੀ ਜੀ ਕਿਤੇ ਨਾ ਕਿਤੇ ਠੀਕ ਨਹੀਂ। ਆਉਣੇ ਰੋਜੀ ਰੱਖੋ ਗੱਲ। ਹੈਲੋ ਜੀ ਜੀ ਆਉਣੇ ਰੋਜੀ ਰੱਖੋ ਗੱਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਦੇਖੋ ਜੀ ਮੇਰੀ ਰਾਏ ਤੇ ਇਹ ਹੈ ਉਹਨਾਂ ਦਾ ਪਰਸਨਲ ਮਾਮਲਾ ਹੈਗਾ, ਸਾਨੂੰ ਕਿਸੇ ਨੂੰ ਵੀ ਕੋਈ ਦਖਲ ਨਹੀਂ ਕਰਨਾ ਚਾਹੀਦਾ ਜੀ, ਬਿਲਕੁਲ ਵੀ ਜੀ ਜੀ। ਇਹ ਉਹਨਾਂ ਦੀ ਆਪਣੀ ਮਰਜ਼ੀ ਹੈ, ਜਿੱਦਾਂ ਮਰਜ਼ੀ ਕਰਨ, ਅਸੀਂ ਐਵੇਂ ਜੀ ਕਿੰਤੂ ਪਰੰਤੂ ਲੱਗੇ ਕਰਨ ਜੀ ਜੀ, ਮਤਲਬ ਇਹ ਬਿਲਕੁਲ ਠੀਕ ਨਹੀਂ ਹੈਗਾ ਜੀ। ਬਿਲਕੁਲ ਡਾਕਟਰ ਦਲਜੀਤ ਸਿੰਘ ਚੀਮਾ ਦਾ ਲਿਆਓ ਜੀ ਟਵੀਟ ਜਿਹੜਾ ਉਹਨਾਂ ਨੇ ਕੀਤਾ ਅਭਜੀਤ ਜੀ, ਕਹਿੰਦੇ ਆ ਜੇ ਬੰਦੇ ਨੇ ਵਧਾਈ ਦੇਣੀ ਹੁੰਦੀ ਹੈ ਫਿਰ ਚੰਗੀ ਤਰ੍ਹਾਂ ਹੀ ਦੇ ਦਿਓ, ਤੇ ਜੇ ਰੋਸਾ ਗਿਲਾ ਕਰਨਾ ਹੁੰਦਾ ਫਿਰ ਰੋਸਾ ਗਿਲਾ ਜੇ ਹੈਗਾ ਮਨ ਦੇ ਵਿੱਚ ਵਧਾਈ ਨਾ ਦਿਓ। ਅੱਜ ਮੇਰੇ ਯਾਰ ਦੀ ਸ਼ਾਦੀ ਹੈ, ਚਲੋ ਪੰਜਾਬੀ ਹਿੰਦੀ ਮਿਕਸ ਕਰਤਾ ਜੀ,
सुभाग जोड़ी ते समूह पंजाबियों नू लख लख वधाइयां परमात्मा सिर ते मेहर भरिया हथ रखण खुशियां माणो ठीक है जी पर निक्का जिहा गिला जरूर है कि एक तां सानू सद्या नहीं ते दूजा वादा दिल्ली मॉडल दा करके लागू इमरान वाला लाहौर मॉडल करता सियाने बंदे है थोड़ी जी सियानी गल करनी चाहिए देखो इथे आ चलो एक कह सकते हैं चुंडी वड्डन दा यतन कीता जी के दिल्ली मॉडल लागू करांगे पर इमरान खान वाला मॉडल इमरान खान ते दोष लगे सी के सारे काम ओ कहंदे जी 29 किलोमीटर दा उन्हां दा घर दूर सीगा अपने दफ्तर तों तां ओह कहंदे रोजाना एरोप्लेन दी ते हैलीकॉप्टर दी वरतों करदे सी अच्छा जी ते लखां करोड़ां रुपए ने 4-4.5 साल जिनी देर वो प्रधानमंत्री रहे ने उड़ाते बर्बाद करते सरकारी खजाने ते बोझ पाता जी, उस तरीके दा हुण मॉडल पता नहीं ये चीमा साहब केड़े पासे नू कहना चाह रहे ने के किस तरीके दे नाल पर इत्थे जरूर है कि हुण कल भावें भगवंत मान उन्हां दा विआह सीगा पर उत्थे भी उसके बावजूद भी कम हो रहा सी जे गल की जाए एक पासे दा गिद्दा पै रहा सी ते एक पासे IAS ते PCS अफसर बदले जा रहे सी जी जी गिद्दे दौरान देखो एक पासे तां मुख्यमंत्री साहब गिद्दा पा रहे ने गिद्दे दे विच शामिल ने नवी व्याही जोड़ी नच रही है शगना दे गीत गाए जा रहे ने ते उधरले पासे फाइलां ते भी दस्तखत हो रहे ने क्योंकि कल 21 IAS अफसर ते 47 PCS अफसर बदले गए इत्थे तस्वीरां नालो नाल आपां दिखा दिंदे आं गिद्दे दीआं जी ते नालो नाल के किस तरीके दे नाल हुण इस काम वास्ते मुख्यमंत्री दे दस्तखतां दी जरूरत हुंदी है हुण 21 IAS मतलब प्रशासकी अफसर जिहड़े हाई लैवल दे ओह चेंज कर दित्ते गए जदके 47 PCS अफसर पंजाब प्रशासकी सेवा दे उहनां दा तबादला कीता गया हुण आपां सारिआं दा नाम तां नहीं दस सकांगे पर फिर भी इहनां दे विच जे IAS सुमेर सिंह गुर्जर ने जिन्हां नूं हुण समाजिक सुरक्षा ते महिला बाल विकास विभाग का सकत्र नियुक्त किया गया ते उन्हां कोले रूपनगर डिवीजन का कमिश्नर का अहुदा भी होगा जी इसे तरीके नाल कई होर जिहड़े जिवें कुमार अमित ने उन्हां नूं स्पैशल प्रिंसीपल सकत्तर मुख्यमंत्री दा लाया गया जी मुख्यमंत्री ने अपने वास्ते भी प्रबंध कीते ने कि आउण वाले समें दे विच जिहड़े हुण सलाहकार जिवें इक डायरैक्टर लाए ने कि मीडिया वास्ते कई सलाहकारां दी भी नियुक्ति कीती जाणी है ते होर अफसरां दी भी नियुक्ति कीती जा रही है कि वध तों वध तेजी दे नाल जिहड़ा काम कीता जा सके जी ते बलदीप कौर नूं डिप्टी कमिश्नर मानसा लाया गया इस तरीके दे नाल मतलब विआह दौरान भी आपां दा कहण दा मतलब सिर्फ इन्ना की सीगा के व्याह दौरान भी उन्हां नूं फिकर सी भगवंत मान नूं प्रशासन दी के प्रशासनिक ढांचा किवें बेहतरीन कीता जावे ते उसदे नाल ही PWD मंत्री क्योंकि सारे मंत्री बेचारे कोई सद्या नहीं सी गया ते ओह मीटिंगां कर रहे सी अपने विभागां दे विच बकायदा तौर ते इन्हां मीटिंगां दा वेरवा जिहड़ा पब्लिक रिलेशन डिपार्टमेंट वल्लों कल जारी कीता गया जी वर्क फ्रॉम होम करन दे की बेनीफिट हुंदे तां सभ नूं पता हैगा पर वर्क फ्रॉम होम जिहड़ा व्याह कीता गया इहदा इही बेनीफिट है अगले नाल दे नाल रस्मां करी जांदे सी नाल दी नाल जिहड़ा कोई माड़ा मोटा कोई सैन सुन करना सी ओह इक जिहड़े एज ए चीफ मिनिस्टर दे काम आ ओह भी विघन ना पैण जां इह भी हो सकदा है कि इह जिहड़े सिग्नेचर कीते होणगे हो सकदा है इक दिन पहलां करते होण खबर कल वायरल होई होवे इह भी इक चीज हो सकदी है बिल्कुल इह भी देखो सब कुछ संभव है पर रुझेवें दी गल करदे आं जे हुण तैयारी दी गल कीती जावे जदों इह गल सामने आई कि हां जी विआह होण जा रिहा डॉक्टर गुरप्रीत कौर नाल तां माड़ी मोटी हुण इह तां है नहीं कि कोई बिना तैयारी दे इह ऐलान कर दित्ता गया काफी हद तक तैयारियां पहलां तों ही कीतियां जा चुकियां सी ते फिर बिल्कुल गुआंढ दे विच सेक्रेटरीएट है सकत्रेत है उत्थों फाइल ते एक दस्तखत करवा के वापस ले जाण दे विच वध तों वध 15-20 मिंट दा समां लगदा जे बंदा तुर के भी आवे पैदल कोई गड्डी ते किसे ते आउण दी लोड़ नहीं इन्ना क फासला ही है ते इह जिहड़ा काम मौके ते कर दित्ता गया होणा शायद इह है वी जदों देर शाम कोई ऐलान हुंदा है तां उह हुंदा इसे तरीके नाल नहीं तां सवेरे ही ऐलान कर दित्ता जांदा उस तों पहलां ही जां बाद दे विच जां इक दिन होर वी अटकाया जा सकदा सी जे दस्तखत ਛੋਟੀ ਜੀ ਫੋਟੋ ਉਹਨਾਂ ਨੂੰ ਚਾਹੀਦਾ ਅਕਾਲੀਆਂ ਨੂੰ ਸੁਮੇਧ ਸਿੰਘ ਦੀ ਨਾਂ ਲਾ ਦੇਣੀ ਚਾਹੀਦੀ ਹੈ ਮਿਹਰਬਾਨੀ ਬਾਈ ਤੁਹਾਨੂੰ ਬਹੁਤ ਆਉਂਦੇ ਰਹੋ ਜੀ ਰੱਖੋ ਗੱਲ ਬਿਲਕੁਲ ਜੀ
ਜੀ ਜੀ ਆਉਨੇ ਰਹੋ ਜੀ ਰੱਖੋ ਗੱਲ ਹਾਂਜੀ ਸਤਿ ਸ਼੍ਰੀ ਅਕਾਲ ਜੀ ਦੋਨਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਲੋਕ ਐਵੇਂ ਕਮੈਂਟਾਂ ਕਰ ਮੈਂ ਸਕਰਾਮੈਂਟੋ ਕੈਲੀਫੋਰਨੀਆ ਤੋਂ ਬੋਲਦਾ ਜੀ ਅੱਛਾ ਜੀ ਜੀ ਸਵਾਗਤ ਹੈ ਜੀ ਹਾਂਜੀ ਰੱਖੋ ਗੱਲ ਜੀ ਬਹੁਤ ਵਧੀਆ ਪ੍ਰੋਗਰਾਮ ਦੇ ਰਹੇ ਆ ਉਹ ਐਕਚੁਅਲੀ ਕੀ ਆ ਵੀ ਸਾਡੇ ਬੰਦੇ ਨੂੰ ਆਦਤ ਆ ਵੀ ਇੱਕ ਦੂਜੇ ਨੂੰ ਮਾੜਾ ਚੰਗਾ ਕਹੀ ਜਾਣਾ ਜੀ ਜੀ ਕੋਈ ਗੱਲ ਨਹੀਂ ਜੀ ਕੋਈ ਗੱਲ ਨਹੀਂ ਮਤਲਬ ਬਹੁਤ ਵਧੀਆ ਕੰਮ ਕਰ ਰਹੇ ਆ ਕਰ ਰਹੇ ਹਾਂ ਜੀ ਬਹੁਤ ਕੁਛ ਕਰ ਰਹੇ ਹੋ ਸ਼ੁਕਰੀਆ ਜੀ ਧੰਨਵਾਦ ਉਹ ਆਪਣਾ ਜ਼ਿੰਦਗੀ ਦਾ ਵਿਆਹ ਕਰਾਉਣਾ ਅਗਲੇ ਦਾ ਪਰਸਨਲ ਮਾਮਲਾ ਆ ਉਹ ਜਿੰਨਾ ਵਿਆਹ ਮਰਜ਼ੀ ਉਹ ਕਰਾ ਸਕਦਾ ਤੇ ਕਰਾਉਣ ਵਾਲੀ ਦੀ ਆਪਣੀ ਮਰਜ਼ੀ ਆਪਾਂ ਉਹਨੂੰ ਕੀ ਲੋੜਿਆ ਵੀ ਆ ਕਰੀਏ ਹੋ ਗਿਆ ਜਾਂ ਉਹ ਕੀਤਾ ਨਹੀਂ ਵੈਸੇ ਇੱਕ ਗੱਲ ਤੁਹਾਡੇ ਤੋਂ ਅਸੀਂ ਪੁੱਛਣਾ ਚਾਹੁੰਦੀ ਹਾਂ ਜੀ ਅਸੀਂ ਗੱਲ ਹੋਰ ਪੁੱਛਣਾ ਚਾਹੁੰਦੀ ਹਾਂ ਇੱਕ ਕਹਾਵਤ ਹੈ ਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਹੁੰਦਾ ਪੰਜਾਬ ਦੇ ਚੀਫ ਮਿਨਿਸਟਰ ਨੇ ਵਿਆਹ ਆਪਦੀ ਕੋਠੀ ਚ ਕਰਾਤਾ ਤੇ ਬਿਲਕੁਲ ਨਾ 20 ਕਰਮਾਂ ਦੇ ਕੋਠੀ ਹੋਰ ਵੀ ਹੈ ਚੀਫ ਮਿਨਿਸਟਰ ਦੀ ਹਰਿਆਣੇ ਵਾਲੇ ਦੀ ਉਧਰ ਵੀ ਉਧਰਲੇ ਪਾਸੇ ਵੀ ਖਬਰ ਜਾ ਸਕਦੀ ਹੈ ਕੁਆਰੇ ਨੇ ਤੇ ਉਹ ਜਰੂਰ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਹਾਂਜੀ ਖਰਬੂਜ਼ੇ ਨੂੰ ਦੇਖ ਕੇ ਖਰਬੂਜ਼ਾ ਰੰਗ ਫੜਦਾ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਵਿਆਹ ਕਰਾ ਲਿਆ ਤੇ ਹੁਣ ਬਾਕੀਆਂ ਦੀ ਵੀ ਬਾਕੀ ਵੀ ਆਪਣੇ ਕੱਲ ਦੇਵ ਮਾਨ ਉਹਨਾਂ ਨੇ ਤਾਂ ਗੀਤਾਂ ਦੀ ਸ਼ੈਬਰ ਲਾਤੀ ਨਾਭੇ ਵਾਲੇ ਵਿਧਾਇਕ ਨੇ ਤਾਂ ਉਹਨਾਂ ਨੇ ਤਾਂ ਲੱਡੂ ਵਗੈਰਾ ਤਾਂ ਚਲੋ ਵੰਡੇ ਹੀ ਵੰਡੇ ਤੇ ਪਰ ਕਿਉਂਕਿ ਗਾਇਕ ਨੇ ਵੈਸੇ ਵੀ ਬੇਸਿਕਲੀ ਉਹ ਤੇ ਗੀਤਾਂ ਦੀ ਪੂਰੀ ਸ਼ੈਬਰ ਲਾ ਕੇ ਪੂਰਾ ਇਕੱਠ ਕੀਤਾ ਕਿ ਹਾਂਜੀ ਅੱਜ ਮੁੱਖ ਮੰਤਰੀ ਦਾ ਸਾਡੇ ਦਾ ਵਿਆਹ ਹੈ ਸਾਡੇ ਆਗੂ ਦਾ ਵਿਆਹ ਹੈ ਬਿਲਕੁਲ ਨਹੀਂ ਤੁਸੀਂ MLA ਦੇ ਕੁਆਰੇ ਹੋਣ ਦੀ ਕਿਉਂ ਗੱਲ ਕਰਦੇ ਆ ਇੱਥੇ ਕੈਬਨਿਟ ਮਿਨਿਸਟਰ ਸਾਹਿਬ ਵੀ ਕੁਆਰੇ ਬੈਠੇ ਆ ਹਜੇ ਮੀਟ ਹੇਅਰ ਕਹਿੰਦੇ ਬਸ ਗੱਲ ਮੇਰੇ ਤੇ ਵੀ ਆਈ ਲੈ ਉਦੋਂ ਬਾਅਦ ਰਾਘਵ ਚੱਡਾ ਜਿਹੜੇ ਹੈਗੇ ਖਾਸ ਤੌਰ ਤੇ ਕੱਲ ਕਹਿੰਦੇ ਜ਼ਿੰਮੇਵਾਰੀ ਸਾਰੀ ਸੀ ਇਹਨਾਂ ਦੀ ਅਰੇਂਜਮੈਂਟ ਵਗੈਰਾ ਸਾਰਾ ਜਿਹੜਾ ਦੇਖਿਆ ਦੁਖਿਆ ਲੜੀਆਂ ਲੁੜੀਆਂ ਵਾਲਾ ਸਾਰਾ ਕੰਮ ਸੀਗਾ ਵਧੀਆ ਸੰਭਾਲਿਆ ਜੀ ਇਹਨਾਂ ਨੇ ਹਜੇ ਕਹਿੰਦੇ ਸਾਡਾ ਵਿਆਹ ਹੁਣ ਸਾਡਾ ਵੀ ਨੇੜੇ ਹੀ ਨੰਬਰ ਲੱਗਣ ਵਾਲਾ ਵੇਖੋ ਪਲੋਸਿਆ ਜੀ ਸਿਰ ਕਹਿੰਦੇ ਜਿਹਨੇ ਕਹਿੰਦੇ ਵਿਆਹ ਵਾਲਾ ਮੁੰਡਾ ਜਿਹਦਾ ਹੁਣ ਸਿਰ ਪਲੋਸ ਦੇ ਤੇ ਕਹਿੰਦੇ ਨਾਲ ਦੇ ਨਾਲ ਰਿਸ਼ਤਾ ਆਇਆ ਲੋ ਤੇ ਹੁਣ ਤਾਂ ਨਾਲੇ ਅਗਲੇ ਕਹਿਣ ਨੂੰ ਕਹਿਣਗੇ ਵੀ ਰਾਘਵ ਚੱਡਾ ਸੀ ਪਤਾ ਵੀ ਮੈਂਬਰ ਵੀ ਤਕੜੇ ਬਣੇ ਵੀ ਆਉਣੇ ਲੋ ਜੀ ਰੱਖੋ ਗੱਲ ਟੀਵੀ ਸੈੱਟ ਦੀ ਆਵਾਜ਼ ਬੰਦ ਕਰੋ ਜੀ ਟੀਵੀ ਸੈੱਟ ਦੀ ਆਉਂਦੇ ਰਹੋ ਜੀ ਰੱਖੋ ਗੱਲ ਹੈਲੋ ਚਲੋ ਉਹ ਅਸੀਂ ਉਸੇ ਕਰਕੇ ਉਹ ਹਰਿਆਣੇ ਦੇ ਚੀਫ ਮਿਨਿਸਟਰ ਦੀ ਗੱਲ ਕਰ ਰਹੇ ਸੀ ਆਉਂਦੇ ਰਹੋ ਜੀ ਰੱਖੋ ਗੱਲ ਹਾਂਜੀ ਆਉਂਦੇ ਰਹੋ ਜੀ ਹਾਂਜੀ ਨਿਊਯਾਰਕ ਤੋਂ ਬੋਲਦੇ ਹਾਂ ਆਪਣਾ ਦੂਸਰਾ ਵੀਰ ਜੀ ਖਾਣਾ ਤਾਂ ਹੁਣ ਉਹਨਾਂ ਨੇ ਖਾਣਾ ਹੀ ਸੀ ਨਾ ਬਿਲਕੁਲ ਜੀ ਸਹਿਮਤ ਆ ਤੁਹਾਡੀ ਗੱਲ ਜੀ ਜੀ ਕਮਾਲ ਦੀ ਉਹਨੂੰ ਭੁੱਖੇ ਢਿੱਡ ਥੋੜਾ ਕੋਈ ਚਾਹੀਦਾ ਹੁੰਦਾ ਵੀ ਵਿਆਹ ਦੇ ਵਿੱਚ ਇਹ ਤਾਂ ਕਿਹਾ ਹੀ ਨਹੀਂ ਵੀ ਖਾਣਾ ਨਹੀਂ ਖਾਣਾ ਸੀ ਜੀ ਕੱਲ ਤੋਂ ਨਵਾਂ ਹੋਰ ਕਹਿੰਦੇ ਤੁਸੀਂ ਸਾਰੇ ਨਾਰਾਇਣ ਜਿਤਨਾ ਦੇ ਆਤਰਾ ਵੀ ਚਾਪੀ ਦੇ ਕੇ ਛੱਡੇ ਹੁੰਦੇ ਆ ਫਿਰ ਅਸੀਂ ਵੀ ਆ ਜਾਣਾ ਸੀ ਤੁਹਾਡਾ ਮਤਲਬ ਕੀ ਕਰਦੇ ਸੀ ਜੀ ਉਹ ਆਪਣੀ ਗੱਲ ਜਦੋਂ ਸ਼ੁਰੂ ਹੋ ਜਾਂਦੀ ਹੈ ਨਾ ਵਿੱਚ ਰੁਕਣ ਦਾ ਨਾਮ ਨੀ ਲੈਂਦੇ ਉੱਥੇ ਫਿਰ ਸਾਨੂੰ ਪਤਾ ਕਿ ਇੱਕ ਮੈਸੇਜ ਜਿਹੜਾ ਜਾਂਦਾ ਵੀ ਤੁਸੀਂ ਆਪਣੀ ਗੱਲ ਹੁਣ ਤੁਸੀਂ ਕਰ ਰਹੇ ਹੋ ਜਦੋਂ ਅਸੀਂ ਬੋਲਦੇ ਹਾਂ ਤੁਸੀਂ ਚੁੱਪ ਹੋ ਜਾਂਦੇ ਹੋ ਆਹੀ ਗੱਲ ਚਾਹੀਦੀ ਹੁੰਦੀ ਹੈ ਵੀ ਦੋਵੇਂ ਪਾਸੇ ਦੀ ਗੱਲ ਜੇ ਆਪਾਂ ਲੈ ਕੇ ਚੱਲੀਏ ਫਿਰ ਠੀਕ ਹੈ ਸ਼ੁਕਰੀਆ ਸ਼ੁਕਰੀਆ ਬਾਕੀ ਮਾਫੀ ਚਾਹੁੰਦੇ ਹਾਂ ਜੇ ਤੁਹਾਨੂੰ ਆਹ ਗੱਲ ਕੋਈ ਲੱਗੀ ਹੋਵੇ ਦਿਲ ਤੇ ਉਸ ਲਈ ਅਸੀਂ ਮਾਫੀ ਚਾਹੁੰਦੇ ਆਉਂਦੇ ਰਹੋ ਜੀ ਰੱਖੋ ਗੱਲ ਜੀ ਆਉਂਦੇ ਰਹੋ ਜੀ ਰੱਖੋ ਗੱਲ ਹਾਂਜੀ ਬਰਾੜ ਸਾਹਿਬ ਸਤਿ ਸ਼੍ਰੀ ਅਕਾਲ ਜੀ ਦੇਖੋ ਜੀ ਕੋਈ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਲੀਗਲੀ ਕਰਾਇਆ ਅਗਲੇ ਨੂੰ ਤੇ ਬਿਲਕੁਲ ਚੀਮਾ ਸਾਹਿਬ ਤਾਂ ਐਵੇਂ ਜਬੜੀਆਂ ਮਾਰੀ ਜਾਂਦਾ ਉਹ ਤਾਂ ਹੋਰ ਹੋ ਸਕਦਾ ਵੀ ਜੇ ਕਿਤੇ ਇਲੈਕਸ਼ਨ ਤੋਂ ਪਹਿਲਾਂ ਕਰਾਉਂਦੇ ਕਹਿੰਦੇ ਕਾਲੀ ਧਰਨਾ ਲਾਉਣ ਚਲੇ ਜਾਂਦੇ ਇਹ ਨਹੀਂ ਇੱਥੇ ਜੀ ਇੱਥੇ ਮੀਡੀਆ ਵਾਲਿਆਂ ਨੇ ਸਾਰਿਆਂ ਦੇ ਕਰਾਏ ਹੋਏ ਆ ਦੋ ਚਾਰ ਓਕੇ ਮੀਡੀਆ ਨਹੀਂ ਚੱਲਦਾ ਜੇ ਉਹ ਵਿਆਹ ਨਹੀਂ ਕਰਾਉਂਦੇ ਦੁਬਾਰੇ ਓਕੇ ਤੁਸੀਂ ਨਵੀਂ ਗੱਲ ਦੱਸੀ ਹੈ ਜੀ ਦੋ ਚਾਰ ਵਾਲੀ ਗੱਲ ਤਾਂ ਬਹੁਤ ਮਤਲਬ ਅੱਗੇ ਚਲੀ ਜਾਂਦੀ ਹੈ ਇੱਥੇ ਤਾਂ ਦੂਜੇ ਤੇ ਹੀ ਚਲੋ ਉਹ ਹੋਇਆ ਪਰ ਜੇ ਆਮ ਕਿਸੇ ਬੰਦੇ ਦਾ ਦੂਜੇ ਦਾ ਵਿਆਹ ਹੁੰਦਾ ਤਾਂ ਕਿਸੇ ਨੇ ਦੇਖਣ ਵੀ ਨਹੀਂ ਸੀ ਜਾਣਾ ਉਹ ਤਾਂ ਚਲੋ ਆਮ ਆਦਮੀ ਪਾਰਟੀ ਦੇ ਆਗੂ ਨੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਉਹਨਾਂ ਕਰਕੇ ਜਿੱਤੀ ਇਸ ਕਰਕੇ ਹੀ ਜਿਹੜਾ ਸਾਰੇ ਪੰਜਾਬੀਆਂ ਦਾ ਚਾਹੇ ਉਹ ਦੁਨੀਆਂ ਦੇ ਵਿੱਚ ਕਿਤੇ ਵੀ ਬੈਠੇ ਨੇ ਕਿਉਂਕਿ ਉਹ ਆਮ ਆਦਮੀ ਪਾਰਟੀ ਨੂੰ ਬਹੁਤ ਹੁੱਬ ਕੇ ਸਪੋਰਟ ਕਰਦੇ ਨੇ ਬਹੁਤ ਕਾਫੀ ਨੇੜੇ ਨੇ ਕਿਉਂਕਿ ਪਹਿਲਾਂ ਵਾਲੀਆਂ ਪਾਰਟੀਆਂ ਤੋਂ ਸ਼ਾਇਦ ਬਹੁਤ ਜ਼ਿਆਦਾ ਤੰਗ ਨੇ ਉਹ ਤੇ ਇਸੇ ਕਰਕੇ ਇਸ ਪਾਰਟੀ ਨੂੰ ਕਾਫੀ ਜ਼ਿਆਦਾ ਉਹ ਪਸੰਦ ਕਰਦੇ ਨੇ ਜੀ ਆਉਂਦੇ ਰਹੋ ਜੀ ਰੱਖੋ ਗੱਲ
जी जी हां जी ये तो भाई जी बहुत बढ़िया हो गया जी भगवंत मान दे ब्याह दा हो गया लोकां दा काम ही हुंदा ना बोलना ते खुशी जाके गाना चला दियो सुखेंद्र शिंदे दा अज दिन खुशियां दा सजना नहीं गाने वाले तो सुख नाल इन्ना दे पार्टी जी बहुत है हुण एक बलकार सिद्धू है ओदा गाना जिथे मर्जी ब्याह होवे जे पंजाब पंजाबी जे मतलब ता मेन चलदा ही चलदा मुंडा अपने ब्याह दे विच नचदा फिर वो बहुत सदाबहार गाना है जी मैं कहना भी इन्ना नु होर किसे नु सद्दा दंदे ना दंदे पर बलकार सिद्धू नु खारा जरूर लवाना चाहिदा सी नहीं वो फिर ऐ हो जांदा ना जी फिर हुण जे बलकार सिद्धू नु सद लेंदे फिर हुण बाकी कहंदे भी आ जिहड़े हुण अमन अरोड़ा ने कहना मैं तां दो वार जित्तिया यार मैनू क्यों नहीं सद्दिया प्रोफेसर बलजिंदर कौर बैठे है फिर वो सारिआं नु सद्दना पैणा सीगा जी बाद च पार्टी हो सकदा हो जे ये गल वखरी है कि बाद च इक छोटी जिही पार्टी हो जे जी शुक्रिया जी आने जी रखो गल आने जी रखो गल राजधानी डीरेल हुई सी एल आर टी लाइट रेल ट्रांजिट की गल कर रहे सितंबर 2021 इन्वेस्टिगेशन जिहड़ी सुनवाई हो रही है कि आखिरकार कारण की बने एक नवी वीडियो ओटवा रेल ट्रांजिट ने कढ़ के दी है नवी एक वीडियो सामने जांच दौरान सामने आई है कि आखिरकार कारण की रहे एक ट्रेन एक लाइट रेल ट्रांजिट कह सकते हैं जो भी है उहदा एलआरटी प्लेटफॉर्म तो लंघ रही है जी ते प्लेटफॉर्म ते दा खहन दा मतलब ही नहीं बनता गड्डी किवें प्लेटफॉर्म दे नाल खहजे क्योंकि वह बकायदा तौर पर फासला बनिया हुंदा है जिहड़ा रेलवे ट्रैक आ और जो थड़ा बनिया होया प्लेटफॉर्म दा उहदे विच एक बकायदा तौर पर फासला हुंदा तां उह खहन दा मतलब ही नहीं पर इत्थे तुसीं वीडियो देख सकदे हो जी जिहदे विच खेंदी हुई नजर आ रही है और बजरी है जिहड़ी जा जो भी है वो पट्टिया जा रहा है आ तुसी देख सकदे हो इहदे विच साफ नजर आ गया जिहदे विच ओटवा रेल ट्रांजिट ने यह वीडियो खुद जारी की है इहदे विच पता नहीं की चीज पट्टी गई है या कित्थे खह रही है यह थले हेठा या धरती ते लग रही है क्योंकि थले जिहड़ी बजरी है वड्डे मोटा गट्टा है जिहड़ा वह हेठले पासे है वह हेठले पासे उपर क्यों आ रहा सी इस चीज की जांच की जा रही है अगे थोनू दिखा दें आ जिहड़ा फैमिली उतरी है परिवार उतरिया है इहदे ते भी कहिंदे शक दी नज़र नाल देखा जा रहा है कि आखिरकार कौन ने इह इन्हां दी पछाण की जाए क्योंकि एक हैरान कौन है कि ह्यूमन वेस्ट की स्मैल आ रही थी जदों कुछ मुसाफरां ने शिकायत की ट्रेन दे विच अंदरले पासे ये हादसे तो बिल्कुल पहला कि ह्यूमन वेस्ट हुण आपां ह्यूमन वेस्ट सारे समझ सकते हैं कि इंसान का मल कह सकते हैं आपां उसकी स्मैल कितों क्यों आ रही थी ते इस जिहड़ा परिवार है उतरिया है इन्हां नूं की अचानक की डर लग्या जां की भय लग्या अगे जाके देख सकते हैं अगे जाके फिर डीरेल हुई है यह गड्डी ये तस्वीरां उत्थों दीआं ने जिथे तुसीं देख सकते एक पासा पूरा नुकसानिया गया जिहड़ा शायद उही पासा हो सकता जिहड़ा प्लेटफॉर्म दे नाल खिहा सी ते अगे जाके डीरेल हो गई गड्डी ते हुण इहदी मामले की पड़ताल हालांकि किसी सिरे तन पत्तण तां नहीं लगी पर जिहड़े मुसाफर सफर करदे ने इस एल आर टी दे विच ट्रेन ही कह दिंदे आपां ते उहनां दी जान जरूर खतरे दे विच पैंदी है अजिहे जे हादसे किसी मकैनिकल खराबी करके जां मेंटेनेंस दे विच अणगहली करके जां उहदे करके वापरदे ने पर इत्थे हुण पता कीता जा रहा है कि एक्चुअल दे विच जो तुसीं देख सकदे हो हेठले रोड़े वट्टे जिहड़े आ रहे ने इह उपर आ रहे ने जां प्लेटफॉर्म दे नाल इह गड्डी खह रही है इस चीज़ ते हुण गौर कीती जा रही है कि एक्चुअल दे विच होया की सी इह अगे जाके जिहड़ी इह ट्रेन है एल आर टी है डीरेल हो गई सी ली तों लथ गई सी जी आउने रहो जी रखो गल धन्यवाद बाकी आप ਇੱਕ ਮਾੜਾ ਇਤਰਾਜ਼ ਸੀਗਾ ਵੀ ਆਪਾਂ ਯਾਰ ਕਿਸੇ ਦੇ ਵਿਆਹ ਦੇ ਖਾਣੇ ਦੀਆਂ ਗੱਲਾਂ ਨਾ ਕਰੀਏ ਬਾਕੀ ਆਪਾਂ ਸਾਰੇ ਬਹੁਤ ਚੰਗੇ ਬੰਦੇ ਆ ਜੀ ਠੀਕ ਹੈ ਸ਼ੁਕਰੀਆ ਜੀ ਥੈਂਕ ਯੂ ਜੀ ਬਾਕੀ ਅਸੀਂ ਤੁਹਾਡਾ ਪ੍ਰੋਗਰਾਮ ਸ਼ੌਕ ਨਾਲ ਸੁਣਦੇ ਆ ਮੇਰੀ ਵਾਈਫ ਮੇਰੇ ਕੋਲੇ ਆ ਓਕੇ ਬੜੇ ਪਿਆਰ ਨਾਲ ਸੁਣਦੇ ਸ਼ੁਕਰੀਆ ਜੀ ਕਿਤੇ ਇਹ ਸਜ਼ਾ ਤਾਂ ਨਹੀਂ ਫਿਰ ਤੁਹਾਨੂੰ ਵੀ ਇਹ ਪ੍ਰੋਗਰਾਮ ਸੁਣਨਾ ਹੀ ਸੁਣਨਾ ਜੇ ਤੁਸੀਂ ਦੱਸਿਆ ਕਿ ਵਾਈਫ ਕੋਲੇ ਆ
ਜੀ ਜਿਵੇਂ ਮਰਜ਼ੀ ਸਮਝ ਲਓ। ਸ਼ੁਕਰੀਆ, ਮੈਂ ਤੁਹਾਡਾ ਨੰਬਰ ਨੋਟ ਕਰ ਲਿਆ ਲਾਸਟ ਵਾਲਾ ਜੀ। ਅੱਜ ਤੋਂ ਬਾਅਦ ਟੈਕਨੀਕਲ ਟੀਮ ਨੂੰ ਗੁਜ਼ਾਰਿਸ਼ ਹੈ ਕਿ ਇਹ ਕਾਲ ਯਾਰ ਤੁਸੀਂ ਐਂ ਡਿਸਕਨੈਕਟ ਨਾ ਕਰਿਆ ਕਰੋ ਜੀ, ਟਾਈਮ 'ਚੋਂ ਟਾਈਮ ਕੱਢ ਕੇ ਕਈ ਲੋਕ ਜਿਹੜੇ ਹੈਗੇ ਪ੍ਰੋਗਰਾਮ ਦੇ ਨਾਲ ਜੁੜਦੇ ਆ। ਆਉਂਦੇ ਰਹੋ ਜੀ, ਰੱਖੋ ਗੱਲ ਜੀ, ਆਉਂਦੇ ਰਹੋ ਜੀ, ਰੱਖੋ ਗੱਲ। ਧਰਮਿੰਦਰ ਵਾਂਗੂ ਕੋਈ ਹੋਰ ਚੋਰੀ ਦੇ ਵਿਚ ਨੀ ਜਾ ਕੇ, ਕੋਈ ਹੋਰ ਮਜ਼ਹਬ ਦੇ ਵਿਚ ਜਾ ਕੇ ਨੀ ਕਰਾਉਣਾ ਪਿਆ, ਇਸ ਗੱਲੋਂ ਤਾਂ ਵਧੀਆ ਆ ਜੀ। ਬਿਲਕੁਲ, ਉਹਨਾਂ ਦਾ ਦੇਖੋ ਉਹ ਮਾਮਲਾ ਵੱਖਰਾ ਜੀ। ਧਰਮਿੰਦਰ ਦਾ ਤੁਸੀਂ ਮਿਸਾਲ ਤਾਂ ਦੇ ਦਿੱਤੀ ਹੈ, ਕਿਉਂਕਿ ਉਹਨਾਂ ਦੀ ਪਹਿਲੀ ਵਾਈਫ ਦੇ ਨਾਲ ਕੋਈ ਡਿਵੋਰਸ ਜਾਂ ਤਲਾਕ ਨਹੀਂ ਹੋਇਆ। ਉਹ ਧਰਮਿੰਦਰ ਵਾਲਾ ਮਸਲਾ ਇਹ ਸੀ ਕਿ ਇੰਡੀਆ ਦੇ ਵਿੱਚ ਕਾਨੂੰਨ ਹੈ, ਲਾਅ ਹੈ ਕਿ ਤੁਸੀਂ ਦੂਜਾ ਵਿਆਹ ਨਹੀਂ ਕਰਾ ਸਕਦੇ ਪਹਿਲੀ ਪਤਨੀ ਦੇ ਹੁੰਦਿਆਂ, ਜਾਂ ਤਾਂ ਉਹ ਬਾਈ ਚਾਂਸ ਅਨਫੋਰਚੁਨੇਟਲੀ ਜਿਹਨੂੰ ਕਹਿ ਸਕਦੇ ਹਾਂ ਦੁਨੀਆ ਦੇ ਵਿੱਚ ਨਾ ਹੋਵੇ, ਜਾਂ ਉਹਦੇ ਨਾਲ ਡਿਵੋਰਸ ਹੋਇਆ ਹੋਵੇ, ਕਾਗਜ਼ੀ ਤੁਹਾਡੇ ਕੋਲ ਕਾਰਵਾਈ ਹੋਣੀ। ਇਹੀ ਗੱਲ ਕੀਤੀ ਹੈ ਨਾ ਵੀ ਉਹਨਾਂ ਨੇ ਡਿਵੋਰਸ ਦੇ ਕੇ ਕਰਾਇਆ ਹੈਗਾ, ਧਰਮਿੰਦਰ ਨੇ ਤਾਂ ਡਿਵੋਰਸ ਨਹੀਂ ਦਿੱਤਾ ਸੀਗਾ, ਉਹ ਮਸਲਾ ਹੋਰ ਹੈ ਜੀ। ਆਪਾਂ ਇੱਥੇ ਚਲੋ, ਸ਼ੁਕਰੀਆ ਜੀ। ਉਹਨਾਂ ਦੀ ਦੇਖੋ ਡਾਈਵੋਰਸ ਉਦੋਂ ਹੁੰਦਾ ਹੈ ਜਦੋਂ ਮੀਆਂ ਬੀਵੀ ਦੀ ਆਪਸ ਦੇ ਵਿੱਚ ਬਣਦੀ ਨਹੀਂ ਹੁੰਦੀ, ਕਾਰਨ ਚਾਹੇ ਜੋ ਵੀ ਹੋਣ। ਸੋ ਉਹ ਉਹਨਾਂ ਦੀ ਉਹਨਾਂ ਦੇ ਮਾਮਲੇ ਦੇ ਵਿੱਚ ਅਜਿਹਾ ਨਹੀਂ ਸੀਗਾ, ਉਹਦੇ ਵਿੱਚ ਕੋਈ ਬਣਨ ਨਾ ਬਣਨ ਦਾ ਜਿਹੜਾ ਮਸਲਾ ਨਹੀਂ ਸੀ। ਸਿਰਫ ਤੇ ਸਿਰਫ ਇਹ ਸੀਗਾ ਕਿ ਉਹ ਹੇਮਾ ਮਾਲਨੀ ਨਾਲ ਵਿਆਹ ਕਰਵਾਉਣਾ ਸੀ ਧਰਮਿੰਦਰ ਨੇ, ਤਾਂ ਕਰਕੇ ਜਿਹੜਾ ਉਹ ਹੋਇਆ ਸੀ। ਮਸਲਾ ਥੋੜਾ ਜਿਹਾ ਵੱਖਰਾ, ਚਲੋ ਆਪਾਂ ਇਹਦੇ ਨਾਲ ਆਪਾਂ ਉਸਨੂੰ ਜੋੜ ਨਹੀਂ ਸਕਦੇ ਜੀ। ਆਉਂਦੇ ਰਹੋ ਜੀ, ਰੱਖੋ ਗੱਲ ਜੀ, ਆਉਂਦੇ ਰਹੋ ਜੀ, ਰੱਖੋ ਗੱਲ। ਹੈਲੋ, ਟੀਵੀ ਸੈੱਟ ਦੀ ਆਵਾਜ਼ ਬੰਦ ਕਰੋ ਜੀ, ਫਿਰ ਗੱਲ ਸਾਡੀ ਤੁਹਾਨੂੰ ਸੁਣੂਗੀ ਜੀ ਪ੍ਰੋਪਰ ਤਰੀਕੇ ਦੇ ਨਾਲ। ਅਗਲੇ ਪਾਸੇ ਇੰਗਲੈਂਡ ਦੇ ਪ੍ਰਧਾਨ ਮੰਤਰੀ ਦੀ ਮਾੜੀ ਜੀ ਗੱਲ ਕਰ ਲਈਏ ਜੀ। ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਲਈ ਤਿਆਰ ਹੋਏ ਬੈਠੇ ਆ, ਕੀ ਗੱਲ ਵਿਰੋਧ ਜ਼ਿਆਦਾ ਹੋ ਰਿਹਾ, ਕੰਮ ਨਹੀਂ ਠੀਕ ਤਰੀਕੇ ਨਾਲ ਹੋ ਰਹੇ, ਜਾਂ ਦਿੱਕਤ ਕੋਈ ਹੋਰ ਬਣੀ? ਕਾਲ ਹੈ ਜੀ, ਹਾਂਜੀ ਆਉਂਦੇ ਰਹੋ ਜੀ, ਰੱਖੋ ਗੱਲ ਜੀ। ਆਪਾਂ ਪ੍ਰਧਾਨ ਮੰਤਰੀ ਇੰਗਲੈਂਡ ਦੀ ਗੱਲ ਕਰ ਰਹੇ ਸੀਗੇ ਜੀ, ਆਪਾਂ ਬੋਰਿਸ ਜੌਨਸਨ ਦੀ ਗੱਲ ਕਰਦੇ ਹਾਂ। ਬੋਰਿਸ ਜੌਨਸਨ ਤੇ ਕਈ ਤਰ੍ਹਾਂ ਕਈ ਦੋਸ਼ ਲੱਗੇ, ਉਹਨਾਂ ਤੇ ਬੇਵਸਾਹੀ ਮਤਾ ਵੀ ਆ ਗਿਆ, ਪਰ ਉਹ ਸੰਸਦ ਦੇ ਵਿੱਚ ਸਾਬਤ ਕਰ ਗਏ। ਕੁਛ ਹਫ਼ਤੇ ਪਹਿਲਾਂ ਦੀ ਗੱਲ ਹੈ, ਜ਼ਿਆਦਾ ਸਮਾਂ ਨਹੀਂ ਹੋਇਆ ਜੀ। ਪਰ ਜਿਹੜੇ ਰਿਸ਼ੀ ਸੁਨਕ ਨੇ ਭਾਰਤੀ ਮੂਲ ਦੇ, ਕਈ ਹੋਰ ਜਿਹੜੇ ਆਗੂ ਨੇ, ਉਹ ਬਹੁਤ ਨਾਰਾਜ਼ ਨੇ ਕਿ ਤੁਸੀਂ ਆਪਣੇ ਇੱਕ ਖਾਸ ਨਜ਼ਦੀਕੀ ਚੀਫ ਵਿਪ ਦਾ ਸੈਕਸ ਸਕੈਂਡਲ ਤੇ ਪਰਦਾ ਪਾ ਰਹੇ ਹੋ। ਤੁਹਾਨੂੰ ਪਤਾ ਸੀ ਪਰ ਤੁਸੀਂ ਜਾਣ ਬੁੱਝ ਕੇ ਇਸ ਨੂੰ ਨਜ਼ਰ ਅੰਦਾਜ਼ ਕੀਤਾ। ਲੋਕਡਾਊਨ ਦੌਰਾਨ ਤੁਸੀਂ ਪਾਰਟੀਆਂ ਕੀਤੀਆਂ, ਹਰ ਤੁਸੀਂ ਜਿਹੜੇ ਕੰਮ ਕਰਨ ਦੇ ਤੁਹਾਡੇ ਤੌਰ ਤਰੀਕੇ ਨੇ ਉਹ ਮਨਮਾਨੇ ਨੇ, ਤੁਸੀਂ ਆਪਣੀ ਮਰਜ਼ੀ ਹਰ ਥਾਂ ਤੇ ਥੋਪਦੇ ਹੋ। ਤਾਂ ਇਸ ਕਰਕੇ 40+ ਮੰਤਰੀਆਂ ਨੇ, 42-43 ਮੰਤਰੀਆਂ ਨੇ ਸਿੱਧੇ ਅਸਤੀਫੇ, 50 ਪਾਰਲੀਮਾਨੀ 71 ਜੋੜ ਦੀਏ ਤਾਂ ਅੰਕੜਾ 50 ਤੋਂ ਉੱਪਰ ਜਾਂਦਾ, 50+ ਦਾ ਅੰਕੜਾ ਜਾਂਦਾ, ਜਿਹਦੇ ਵਿੱਚ ਪਾਰਲੀਮਾਨੀ 71 ਤੇ ਵਿਦੇਸ਼ਾਂ ਦੇ ਵਿੱਚ ਨਿਯੁਕਤ ਨੁਮਾਇੰਦੇ ਵੀ ਜੋੜ ਦਿੱਤੇ ਜਾਣ। ਤੇ ਜਦੋਂ ਤੁਹਾਡੀ ਇੰਨੀ ਵੱਡੀ ਕੈਬਨਿਟ ਹੀ ਤੁਹਾਡੇ ਵਿਰੁੱਧ ਹੋ ਗਈ ਤਾਂ ਤੁਹਾਡੇ ਕੋਲ ਕੋਈ ਹੱਕ ਨਹੀਂ ਰਹਿ ਜਾਂਦਾ ਤੁਸੀਂ ਉਸ ਅਹੁਦੇ ਤੇ ਰਹਿ ਸਕੋ। ਇਸ ਕਰਕੇ ਸਕਾਈ ਨਿਊਜ਼ ਦੇ ਮੁਤਾਬਕ ਤਾਂ ਅਸਤੀਫਾ ਦੇ ਚੁੱਕੇ ਨੇ, ਐਜ਼ ਏ ਕਾਰਜਕਾਰੀ ਆਪਾਂ ਕਹਿ ਸਕਦੇ ਹਾਂ ਅੰਤਰਮ ਜਿਹੜਾ ਪ੍ਰਧਾਨ ਮੰਤਰੀ ਕੰਮ ਕਰਦੇ ਰਹਿਣਗੇ। ਨਵੇਂ ਪ੍ਰਧਾਨ ਮੰਤਰੀ ਦੀ ਜਿਹੜੀ ਚੋਣ ਹੈਗੀ ਹੁਣ ਉਹ ਅਕਤੂਬਰ ਤੱਕ ਦੱਸੀ ਜਾ ਰਹੀ ਹੈ ਕਿ ਅਕਤੂਬਰ ਦੇ ਵਿੱਚ ਹੋਊਗੀ। ਉਹਨਾਂ ਦੇ ਵਿੱਚੋਂ ਹੀ ਜਿਹੜੇ ਹੁਣ ਇਹਨਾਂ ਨੇ 24 ਰਿਸ਼ੀ ਸੁਨਕ ਪਹਿਲਾਂ ਫਾਈਨਾਂਸ ਮਿਨਿਸਟਰ ਸੀਗੇ, ਉਹਨਾਂ ਨੂੰ ਹਟਾ ਤਾ, ਅਸਤੀਫਾ ਦੇ ਦਿੱਤਾ ਸੀ, ਜਾਂ ਉਹਨਾਂ ਨੇ ਉਹਨਾਂ ਦੀ ਥਾਂ ਤੇ ਨਵੇਂ ਜਿਹੜੇ ਵਿੱਤ ਮੰਤਰੀ ਲਾਏ ਉਹਨਾਂ ਨੇ ਵੀ 24 ਘੰਟੇ ਦੇ ਅੰਦਰ ਅੰਦਰ ਕਹਿਤਾ ਜੌਨਸਨ ਸਾਹਿਬ ਤੁਸੀਂ ਕੁਰਸੀ ਛੱਡ ਦਿਓ, ਕੋਈ ਫਾਇਦਾ ਨਹੀਂ ਹੈ। ਹੁਣ ਉਹਨੂੰ ਕਿੱਥੋਂ ਹਟਾਉਣ, ਉਹ ਨਵੇਂ ਬੰਦੇ ਨੂੰ ਹਲੇ ਕੱਲ੍ਹ ਤਾਂ ਲਾਇਆ, 24 ਘੰਟੇ ਹੋਏ ਨੀ। ਤੋ ਇਸ ਕਰਕੇ ਦਬਾਅ ਇੰਨਾ ਜ਼ਿਆਦਾ ਚੁਫੇਰਿਓਂ ਘਿਰ ਗਏ ਬੋਰਿਸ ਜੌਨਸਨ ਕੇ ਹੁਣ ਅਸਤੀਫਾ, ਸਕਾਈ ਨਿਊਜ਼ ਮੁਤਾਬਕ ਤਾਂ ਅਸਤੀਫਾ ਦੇ ਚੁੱਕੇ ਨੇ, ਬਸ ਕਾਰਜਕਾਰੀ ਪ੍ਰਧਾਨ ਮੰਤਰੀ ਦੇ ਤੌਰ ਤੇ ਕੰਮ ਕਰਦੇ ਰਹਿਣਗੇ ਜਦੋਂ ਤੱਕ ਨਵਾਂ ਪ੍ਰਧਾਨ ਮੰਤਰੀ ਨਹੀਂ ਚੁਣਿਆ ਜਾਂਦਾ। ਔਰ ਇਸ ਗੱਲ ਦੀ ਵੱਡੀ ਸੰਭਾਵਨਾ ਹੈ ਕਿ ਪਹਿਲੀ ਵਾਰ ਯੂਕੇ ਦੇ ਵਿੱਚ ਭਾਰਤੀ ਮੂਲ ਦਾ ਜਿਹੜਾ ਪ੍ਰਧਾਨ ਮੰਤਰੀ ਬਣ ਸਕਦਾ, ਰਿਸ਼ੀ ਸੁਨਕ ਜੀ। ਦੱਸ ਦਈਏ ਕਿ ਉਹ ਜਵਾਈ ਨੇ ਨਾਰਾਇਣ ਮੂਰਤੀ ਦੇ ਜੀ, ਜਿਹੜੇ ਇਨਫੋਸਿਸ ਦੇ ਬਾਨੀ ਨੇ, ਭਾਰਤ ਦੀ ਨਾਮੀ ਕੰਪਨੀ ਹੈ ਇਨਫੋਸਿਸ, ਉਸ ਉਹਨਾਂ ਦੀ ਜਿਹੜੀ ਨਾਰਾਇਣ ਮੂਰਤੀ ਦੀ ਬੇਟੀ ਅਕਸ਼ਤਾ ਦੇ ਉਹ ਹਸਬੈਂਡ ਨੇ, ਤੇ ਉਹ ਕਾਫੀ ਕਹਿ ਸਕਦੇ ਹਾਂ ਕਿ ਸਰਗਰਮ ਨੇ, ਅਕਸ਼ਤਾ ਵੀ ਇਸ ਮਾਮਲੇ ਦੇ ਵਿੱਚ ਸਰਗਰਮ ਹੈ।
वह भी काफ़ी हिस्सा रोल निभा रही है क्योंकि ये चर्चा बड़ी रही कि जो पत्रकार आए ऋषि सुनक दे नाल गलबात करन तां अक्षता खुद ट्रे दे विच चाह दे कप लैके पहुंचे तो वह लेडी वह गल चर्चा दे विच है कि मीडिया वास्ते वह तस्वीरां भी वायरल हुई कि हाँ जी अक्षता खुद चाह दे कप चक्की आ रही है एक फाइनेंस मिनिस्टर रहा है ते वुड भी प्राइम मिनिस्टर है हो सकते ने प्रधानमंत्री क्योंकि दौड़ दे विच सब तो अगे मन्या जा रहा है ऋषि सुनक तो एक इतिहास है जिहड़ा आने वाले समय दे विच सिरजिया जा सकता है पर इहदे वास्ते लॉबिंग की जरूरत होगी ये जरूर ये नहीं है क्योंकि हर बंदा जोर लाऊगा जिहड़े होर बंदे ने जेरेमी हंट ने या जिहड़े वित्त मंत्री नवे जहादी साहब बनाए सीगे वह भी दौड़ दे विच ने सारे ने ही जोर लाउणा पर ऋषि सुनक जिहड़े कह सकते हैं बहुत ही अकैडमिक पक्षों या उन्होंने राजनीतिक तजर्बे के पक्षों काफ़ी साउंड नज़र आ रहे हैं और वड्डी संभावना हैगी है कि कोई एक पासड़ कह सकते हैं लॉबिंग ना हो जाए तो ऋषि सुनक जिहड़े नवे प्रधानमंत्री यूके दे बन सकते हैं आने रहो जी रखो गल आने रहो जी रखो गल आने रहो जी रखो गल हैलो जी आने रहो जी रखो गल हां जी सत श्री अकाल जी सत श्री अकाल जी असि ब्याह देखना सीगा थल्ले हिंदी चैनल च रुड़ गए सी पहला जी भगवंत मान दा ब्याह तुसी गए नहीं ब्याह ते ना जी ना असि की करना सीगा जी ओ तो बाहर ही खड़े किते होए सी मेन बंदे 40 ता बंदे सद्दे सी यही ता उन्होंने कल्चर दूर कीता भी आपा फोकी शोहरत ते कठ नहीं वाला करना जी अगला प्रोग्राम जिहड़ा हैगा ओह विचोला टोरंटो स्टूडियो तो बिल्कुल तैयार पिया जी रिश्ते जिहड़े हैगे आ जे कोई ठीक लग्या तां अपनी जिहड़े अपने तौर ते पुछ पड़ताल तुसीं करके ते पक्क ठक कर सकदे हो बहुत बहुत धन्यवाद इस प्रोग्राम नूं प्यार मुहब्बत सत्कार दिंदे हो जी टाइम चो टाइम कढ के तुसीं जुड़दे हो उस लई असीं तुहाडा तह दिल तों शुक्रगुजार हां सोशल मीडिया ते जिहड़े तीन प्लेटफॉर्म हैगे आ जी फेसबुक यूट्यूब ते डेली हमदर्द .com साडी वैबसाइट है ये तुसीं लाइक ते सबसक्राइब कर लो जी जे कोई टैलीकास्ट के घर के प्रॉब्लम आ जाए तो इधरले पासे विजिट जिहड़ा हैगा वो जरूर कर लिया करो सो हुण तुसीं रखियो अपना ख्याल देखते रहो हमदर्द TV